वाहेगुरु जी का खालसा, श्री वाहेगुरु जी की फतेह। आओ मेरे पंजाबी वीरियो, तहानू लेके चलिए कबड्डी खेड मैदान दे विच। पंजाब दी धरती, गुरुआं पीरां दी धरती, सूरबीर योधियां ते बहादुरां दी धरती, इस करमां वाली धरती ने, इस भागां वाली धरती ने कई सिर लथ योधियां बहादुरां नूं जन्म दित्ता है। जिथे कि मेरे पंजाबी वीरियो माण है सानू पंजाबी होण दा। धरती गुरुआं ते पीरां दी पंजाब मेरा, पैदा हुंदी आ सूरमी शहीद जिथे सरबंस वार के रब है दस दे। सौके कंडियां दे मरीज जिथे, वड्डे वड्डे घाड़कियां जिथों ने मूंह मुड़ के, मैं कि सुंघ के जिथों दे गुलाब दी जी, जिथों दे लोग अणखली मर जांदे। कबड्डी खेड़ है उस पंजाब दी जी, कि जिथों दे लोग अणखली मर जांदे, कबड्डी खेड़ है उस पंजाब दे। मेरे तो पहला मेरा वीर और नवी लवाणा फेरू चेची वाला बड़े सोहने बोल बोल के गया, उस वीर का भी विशेष तौर पर धन्यवाद करांगे। उत्थे साडी मेला प्रबंधक कमेटी, जिन्ने भी वलंटियर वीर ने, जिन्ना वीरां दे वड्डे उपराले दे नाल अज इत्थे रौनकां लगियां होईयां हैं। बाबा जी दरिया वाले बाबा शोभानंद जी नूं समर्पित, और कहिंदे कि अज वड्डे प्यार जिहड़े वड्डे माण दित्ते जा रहे ने मेरे वीरियो, क्योंकि साधु रहिंदे जग च बगाने बन के, हुंदे हीरियां तो महंगे पर रहिंदे आने बन के, कि हुंदे हीरियां तो महंगे पर रहिंदे आने बन के। बाबा जी दरिया वाले बाबा शोभानंद जी नूं समर्पित, अते सरदार जसवंत सिंह बाजवा अते सरदार जगतार सिंह जी मेरे वीरो हुंदला, उन्हां दी सच्ची याद दे विच, मिठी याद दे विच अज सरदा दे फुल भेट कीते जा रहे हैं, क्योंकि नेक इंसान नूं दुनिया याद करती है मेरे वीरियो। जिहड़ा चंगे काम करके दुनिया तो चलिया जांदा ना, उन्हूं लोग याद करते हैं, क्योंकि साडे ओ वीर जिहड़े अपने समय दे विच बड़ी सोहणी कबड्डी भी खेड के मेरे वीरियो, और सरदार जसवंत सिंह जी बाजवा अते जगतार सिंह जी हुंदला, क्योंकि इन्हां वीरां ने ते नहीं आउणा, पर इन्हां वीरां दी याद जिहड़ी है आउंदी रहिणी है मेरे वीरियो। हर साल वीर सरदा दे फुल भेट करदे है, कि पिप्पल दीआं पत्तियां टुट्टे टहिण ना जुड़दे ने, रुस्से तां मुड़े आउंदे मोए कद मुड़दे ने, क्योंकि इन्हां वीरां ने नहीं आउणा, पर इन्हां वीरां दीआं यादां इसे तरह रहिणी है मेरे वीरियो, कि अज इन्हां वीरां नूं सरदा दे फुल भेट कीते जा रहे है कबड्डी दे जिहड़ी है। उत्थे मैं विशेष तौर पर वो माणयोग सत्कारयोग शख्सियत जिन्हां वीरां दी बदौलत अज इत्थे रौनकां लगियां होईआं हैं, और मैं विशेष तौर के उपर धन्यवाद करांगा कि साडे स्वर्गवासी सरदार गुरबचन सिंह जी दे परिवार वालों 31,000 रुपया मेरे वीरियो, स्वर्गवासी सरदार गुरबचन सिंह जी उन्हां दे परिवार वालों जिहड़ा 31,000 रुपया है, जिथे कहिंदे कि वड्डे माण सरदार साडे वीर सतविंदर सिंह जी गोल्डी यूएसए ते मेरा वीर सनी आस्ट्रेलिया है, इन्हां वीरां दे भी वड्डे सहयोग जिहड़े है 31,000 रुपये दे विच है, क्योंकि अज वड्डे माण दित्ते गए है। उत्थे स्वर्गवासी मास्टर सरदार सरजीत सिंह जी दे परिवार वालों भी 11,000 रुपया जिहड़ा है और वड्डा माण पुज्जा है। मेला यादगारी कमेटी नूं वड्डे प्यार दित्ते है, असीं उन्हां दा वी तहे दिलों धन्नवाद करांगे। उत्थे साडे बहुत ही सत्कारयोग सरदार दलीप सिंह जी पिंडर दे परिवार वालों मेरे वीरो, सरदार दलीप सिंह जी पिंडर उन्हां दे परिवार वालों भी कहिंदे 10,000 रुपया इस मेले दे लई वड्डे माण दित्ते गए है, क्योंकि जिहड़े खजानियां चों ये माया आई है ना मेरे वीरियो कबड्डी कप दे लई, परमात्मा मेहर भरिया हथ रखे। उत्थे साडे बहुत ही सत्कारयोग सरदार हरबंस सिंह जी देर उन्हां दे परिवार वालों भी कहिंदे 6,000 रुपया जिहड़ा है और माण दित्ते गए है, असीं रिड़ी हैं। साडे यूथ क्लब दे प्रधान जसविंदर सिंह जी और जिन्हां दीआं वड्डीआं जिम्मेवारियां है, जिन्ने भी मेला कमेटी के वलंटियर वीर है, जंग नौजवान वीर है, सारे वीरां दे वड्डे सहयोगे, साडा वीर कह के गया सरदार दलीप सिंह जी पिंडर उन्हां दे परिवार वालों 11,000 रुपया
पर मेला प्रबंधक कमेटी साडे बहुत ही सत्कारयोग सरदार गुरमेल सिंह जी उन्होंने अपना नाम नहीं लिखिया पर बड़ी सोहनी डिटेल जी लिख दी है। मैं उन्होंने विशेष तौर पर धन्यवाद करांगा कि जिन्ने भी जंग नौजवान वीर है सारे वीर के बड़े उपराले है उत्थे साडे साबका सरपंच बलविंदर सिंह जी मेरे वीरियो वड्डा माण भी किया इन्होंने वीर ने पंजाबी बोलों का इत्थे रब वर्गिया रूहां दे गुरु प्यारी सत संग दे जेड़े है इन्हां दी बदौलत जेड़े दर्शन होण दा आ दूजे साल मौका। हेलो रेफरी वीरां बेनती है मैच चालू कराओ। बहुत वड्डे प्यार जेड़े कबड्डी नूं दित्ते जा रहे ने। मैं गल कर रहा सी साडे यूथ क्लब दे प्रधान जसविंदर सिंह जी उत्थे साडे सरपंच सरदार नुसान सिंह जी समूह पंचायत समूह नगर एन आर आई वीर की बदौलत जेड़े है रौनक लगिया हुई है असी रेड़ी इन्होंने वीर की उत्थे साडे बहुत ही सत्कारयोग कलविंदर सिंह जी सैकटरी साहब दविंदर सिंह जी साहबा खजानची साडा वीर जिस वीर जेबा ते अज वड्डे भार ने असी रेड़ी इन्होंने वीर की दलजीत सिंह जी बाहू और जिन्हां वीरां दे वड्डे सहयोग है उत्थे साडे समूह मैंबर पंचायत मेरे वीरियो और वड्डे प्यार जिहड़े है सरदार भगत सिंह जी सरपंच साहब उत्थे साडे रसपाल सिंह जी साबका सरपंच साहब कुलदीप सिंह जी सरपंच मेरे वीर पसवालपण तों और सरदार दविंदर सिंह जी फौजी नागरा साहब वड्डे सहयोग है कि सेवा देश की जिंदड़ी है बड़ी औखी गल्लां करनियां ढेर सखलियां ने जिन्ना देश कौम दे विच पैर धरिया है उन्ना लख नसीबता चलिया ने साडे सरदार दविंदर सिंह जी और नागरा साहब फौजी साहब उत्थे साडे संधु परिवार वड्डे माण जिहड़े है अज इस कबड्डी कप दे लई दित्ते है समूह पिंड दे पतवंते सज्जन अते गुरद्वारा प्रबंधक कमेटी ते साडे एन आर आई वीर जिन्ना वीरां करके कबड्डी लखां दी जिन्ना वीरां करके कबड्डी करोड़ां दी जिन्ना वीरां करके कबड्डी डालरां दी कि जिन्ना वीरां करके कबड्डी पाउंडां दी मैं रेडी है सारे वीरां दा कि जिन्ना वीरां ने दिल खोल के माया दे गफे दित्ते है बाबा दरिया वाले जी ने और बाबा शोभानंद जी दी समर्पित मेरे वीरियो 12वें साल दे विच जा पुज्जा है एक कबड्डी कप मेरे वीरियो। सब तो पहला मैं विशेष तौर पर धन्यवाद करांगा कि अज जिहड़ा है WW मालवा TV.com इंटरनेट दे जरिए मेरे वीरियो इस कबड्डी नूं जिहड़ा है दुनिया भर दे विच लाइव दिखाया जा रहा है दुनिया के जिहड़े भी कोने दे विच पंजाबी बैठे है इस वैबसाइट नूं मान दिंदे है प्यार दिंदे है। मैं रेडी हां साडे वीर और मालवा TV.com वाले वीरां दे वड्डे प्यार वड्डे सहयोग है वड्डे मान जिहड़े दित्ते जा रहे ने आप अपने रिश्तेदारां नूं आप अपने जिहड़े एन आर आई वीर देशां विदेशां दे विच बैठे आ ना जिन्हां वीरां दे उन्हां नूं वैबसाइट दी जिहड़ी एक्सेस सेंड कर सकदे जे कि इस कबड्डी नूं अज लाइव तक सकदे जे दुनिया भर दे विच विखाया जा रहा है मेरे वीरियो इस कबड्डी नूं मेरे वीरियो वड्डे माण जिन्नी संगत इत्थे देख रही है इहदे नालों दूनी तीनी संगत जिहड़ी है वह लाइव देख रही है मेरे वीरियो बड़ा प्यार दिता जा रहा कबड्डी नूं बड़ा वड्डा माण दिता जा रहा है ते जिवें पंजाबी च कहिंदे आ ना कि अज डांग खड़कू कि डांग खड़कण वाली गल इस खेड मैदान दे विच होणी है महंगे मुल दे खिडारी जिहड़े है अज पेंग दे हलारे वर्गियां रेडां चरखे दे तंद वर्गे टाढे जफ्फियां दी गल इस खेड मैदान दे विच करनगे क्योंकि पटाके वैणे आ मेरे वीरियो पटाके वैणे आ वड्डा माण कबड्डी नूं वड्डा प्यार कबड्डी नूं दित्ता जा रहा है। मैं सारे वीरां दा विशेष तौर उत्ते धन्नवाद करांगा साडे मास्टर गुरमेज सिंह जी वड्डा माण करदे आ पंजाबी मां बोली दे और रेड़ी असी इन्हां वीरां दे उत्थे साडे साबका सरपंच सरदार बलविंदर सिंह जी उन्हां वीरां वल्लों भी वड्डे माया दे गफे। हैलो हैलो डॉक्टर प्रताप सिंह वीर जी नूं बेनती है कि अगले मैचां दे रैफरी ओह होणगे ऐसे मैच रैफरी ओ करनगे वीर डॉक्टर प्रताप सिंह जी साडी बेनती प्रवान करन ते ग्राउंड च पहुंचन।
लाओ जी 75 किलो दविंदर सिंह बाजवा वह भी ग्राउंड च आ जाने रैफरी कर दविंदर सिंह बाजवा ग्राउंड च पहुंचने इस मैच की रैफरी कर 75 किलो वर्ग के यह मुकाबला जोड़ा मुल्लांवाल वर्ष जी चौड़े मदरे दीमों के दरम्यान है मेरी मेरी हो बहुत वधिया मुकाबला जोड़ा 75 किलो वर्ग के इस वे शुरू हो जा रहा है आल ओपन के मैच जोड़े बड़े तगड़े होने हैं महंगे मुल के खिडारी अज इस ग्राउंड दिया संकार बन गए क्योंकि पंजाब की धरती जी है ये सूरबीर योधिया ते बहादुर की धरती है मेरी वीरियो वड्डे माण कबड्डी वड्डे प्यार कबड्डी दिते जा रहे हैं और जिला गुरदासपुर की धरती से अज रौनक जड़िया लगिया हुई है ते मालवा टीवी दुनिया भर के इस कबड्डी लाइव दिखा रहे हैं असं रेडी हैं सारे टीमों बेनती है कि अपने वेट करवा लो वेट करवा रहे हैं वीर बाद च उन्होंने भी मैच देखने पुरानिया बागड़िया वर्ष वाहेगुरु अकैडमी गुरदासपुर मुल्लांवाल ए वर्ष भरथ ये सारिया टीमां जाके अपना वेट करवा लो मैं बेनती कर देवां कि जेड़ियां टीमां दे खिडारी मेरे वीरों वेट करवा के रेडी हो जाण तैयार हो जाण क्योंकि वड्डे माण कबड्डी नूं दित्ते जा रहे ने जिहड़ी टीम ग्राउंड दे विच एंट्री कर जांदी है उहदा इक्को वारी वेट कीता जाएगा दूजी वारी वेट नहीं होवेगा ये नोट कर लो मेरे वीर वड्डे माण कबड्डी अज इस धरती से दिते जा रहे मुल्लांवाल समूह पंचायत समूह नगर लाका निवासी वीर एन आर आई वीर के सहयोग के नाल अज रौनक जड़िया है ऐ लगिया हुई मंच से जिन्या भी माण योग सत्कार योग शख्सियत बैठी है आप सारे का विशेष तौर उपर धनवाद करा कुछ जी करता है बोलना कुछ जी करता है ना बोला इतने हर एक शख्सियत नामी है मैं कीदा कीदा ना बोला सो जिन्हें भी मान योग सत्कार योग शख्सियत मंच से विराजमान ने सारे का विशेष तौर पर धन्यवाद करांगे आप खेड कबड्डी की तरफों लो जी मैच आप शुरू करवा दीए मैं बेनती करा प्लेयरों नूं कि जाफ लैना दे विच जाके खड़ जाना चाइना बना लेना खिडारी साडे वीर वड्डे प्यार कबड्डी नूं है वड्डे माण कबड्डी नूं जिहड़े दित्ते जा रहे ने उत्थे साडा वीर टोनी संधू भी जानकारी दिंदा है कि साडा वीर घोड़ा संधू वह भी कहिंदा यूएसए जा बस साडे दविंदर सिंह बाजवा जी 5000 रुपया क्लब नूं भेजदे ने अही दविंदर सिंह बाजवा जी का क्लब वालों धन्यवाद करदे हां घोड़ा संधु कहते यूएसए जा वसा गुरदीप सिंह जी संधु यूएसए साडा वीर राणा फौजी के सेवा देश की जिंदड़ी है बड़ी औखी गल्लां करनियां ढेर सखलियां ने जिन्हां देश कौम दे विच पैर धरे है उन्हां लख नसीबतां झलियां ने साडे फौजी वीर वह भी अज कहते लाइव तकते कबड्डी नूं वड्डे माण है उत्थे साडा वीर मनप्रीत संधु मेरे वीरियो पंजाब पुलिस दे विच सर्विस करदा है और वसी रीड़ी इन्हां वीरां दे गुरप्रीत सिंह जी और साडा वीर गोरा मुल्लांवाल कबड्डी दे कहिंदे बड़ा सोहना खिडारी है मेरे वीरियो असी रीड़ी इस वीर दे वड्डे प्यार जिहड़े कबड्डी नूं है मैच जिहड़ा आपां शुरू करवा दईए जी मैच जिहड़ा है वो आपां शुरू करवा दईए खिडारी वीरां नूं बेनती है कि ज़्यादा समा जिहड़ा आपां ना लईए क्योंकि अज जिहड़े मैच है साथों बहुत तगड़े मैच है रैफरी वीरां बेनती है कि मैच जल्दी तो जल्दी करवाओ शुरू करवाओ मैच अगला मैच पुरानिया बागड़िया वर्ष वाहेगुरु अकैडमी गुरदासपुर ये दोनों टीमें जल्दी तो जल्दी ग्राउंड च पहुंच जाण पुरानिया बागड़िया वर्ष वाहेगुरु अकैडमी गुरदासपुर ओपन दियां टाइयां पैन लगियां ने जे किसी टीम ने एंट्री जमा करवानी है करवा लो उस तो बाद किसी की भी एंट्री नहीं ली जानी बहुत वधिया मैच कबड्डी ने ऐं चोटी दे मैच खेड मैदान दे विच खेडे जाने है मैं देखदा वां कि एक पासे मेरे वीरियो
ਚੌੜੇ ਮਦਰੇ ਤੇ ਦੂਜੇ ਪਾਸੇ ਮੁੱਲਾਂ ਵਾਲਾ ਕਬੱਡੀ ਦਾ ਬੜਾ ਸੋਹਣਾ ਮੈਚ ਜਿਹੜਾ ਹੈ ਇਹ 75 ਕਿਲੋ ਵਰਗ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ ਚੋਟੀ ਦਾ ਮੈਚ ਹੈ ਲਾਪੀ ਮੇਤੋ ਮੈਂ ਦੇਖਦਾ ਕਿ ਮੇਰੇ ਵਾਲੇ ਪਾਸਿਓਂ ਜਿਹੜੀ ਟੀਮ ਇਸ ਵੇਲੇ ਸੱਜੇ ਹੱਥ ਹੈ ਉਹ ਆ ਮੇਰੇ ਵੀਰੋ ਕਹਿੰਦੇ ਚੌੜੇ ਮਦਰੇ ਦੀ ਤੇ ਮੇਤੋ ਖੱਬੇ ਹੱਥ ਜਿਹੜੀ ਟੀਮ ਹੈ ਇਹ ਆ ਮੇਰੇ ਪੰਜਾਬੀ ਵੀਰੋ ਮੁੱਲਾਂਵਾਲ ਦੀ ਪਹਿਲੀ ਰੇਡ ਕਹਿੰਦੇ ਮੁੱਲਾਂਵਾਲ ਵੱਲੋਂ ਜਿਹੜਾ ਨੌਜਵਾਨ ਪਾਉਂਦਾ ਹੈ ਮੇਰੇ ਵੀਰੋ ਬਾਊ ਇੱਥੇ ਪਾਵੇਂ ਤੂੰ ਕਿੱਥੇ ਤੁਰਿਆ ਬੰਨਾ ਬਾਊ ਦਲਜੀਤ ਸਿੰਘ ਲਾਪੀ ਗੋਪੀ ਨਾਮ ਆ ਮੁੰਡੇ ਦਾ ਤੇ ਚਿਤੌੜਗੜ੍ਹ ਪਿੰਡ ਆ ਮੇਰੇ ਵੀਰੋ ਯਾ ਗੋਪੀ ਚਿਤੌੜਗੜ੍ਹ ਵਾਲਾ ਇਸ ਵੇਲੇ ਲੱਖਾਂ ਵਰਗਾ ਪੁਆਇੰਟ ਕਹਿੰਦੇ ਹੈ ਕਿ ਆਪਣੀ ਟੀਮ ਦੇ ਲਈ ਔਰ ਮੁੱਲਾਂਵਾਲ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਲਾਪੀ ਪਾਰੇਡ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ ਮੈਂ ਸਾਹਮਣੇ ਟੱਕਾਂਗਾ ਆਇਆ ਬਾਹੂ ਆ ਜਾ ਆ ਟੀਮਾਂ ਟਾਈਆਂ ਪਾਉਣੀਆਂ ਲਓ ਜੀ ਆ ਮੁੰਡੇ ਦਾ ਕਹਿੰਦੇ ਪਿੰਡਾ ਨਾਮ ਆ ਮੇਰੇ ਵੀਰੋ ਚੀਮੇ ਪਿੰਡ ਦਾ ਨੌਜਵਾਨ ਦਾ ਜਾਂ ਪਿੰਡਾ ਚੀਮੀਆਂ ਵਾਲਾ ਰੇਡ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਬਹੁਤ ਹੀ ਸੋਹਣਾ ਮੁਕਾਬਲਾ ਲਓ ਲੱਖਾਂ ਵਰਗਾ ਪੁਆਇੰਟ ਜਿਹੜਾ ਹੈ ਉਹ ਪਿੰਦੇ ਨੇ ਆਪਣੀ ਟੀਮ ਦੇ ਲਈ ਜੋੜਿਆ ਲਓ ਆ ਮੁੰਡੇ ਦਾ ਕਹਿੰਦੇ ਰੂਪੀ ਨਾਮ ਆ ਮੇਰੇ ਵੀਰੋ ਫਤਿਹਗੜ੍ਹ ਚੂੜੀਆਂ ਕਹਿੰਦੇ ਹਵੇਲੀਆਂ ਪਿੰਡ ਆ ਮੇਰੇ ਵੀਰੋ ਫਤਿਹਗੜ੍ਹ ਚੂੜੀਆਂ ਦੇ ਨਾਲ ਹਵੇਲੀਆਂ ਪਿੰਡ ਵਾਲਾ ਰੂਪੀ ਰੇਡ ਪਾਉਂਦਾ ਹੈ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਕਬੱਡੀ ਪੰਜਾਬ ਦਾ ਮਾਣ ਲਓ ਇੱਕ ਪਾਸੇ ਮੁੱਲਾਂਵਾਲ ਵੱਲੋਂ ਇੱਕ ਪਾਸੇ ਦੇਖਾਂਗਾ ਲੈ ਵੀ ਚੌੜਿਆਂ ਵਾਲ ਵਾਲਾ ਕੈਂਚੀ ਮਾਰਦਾ ਪਰ ਸਮੇਂ ਦੀਆਂ ਜਿਹੜੀਆਂ ਖੇਡਾਂ ਹੈ ਉਹ ਪੁਆਇੰਟ ਰੇਡਰ ਦੇ ਹਿੱਸੇ ਧਾਵੀ ਦੇ ਹਿੱਸੇ ਹੈ ਲਾਪੀ ਆ ਮੁੰਡੇ ਨੂੰ ਬੋਦੀ ਕਹਿੰਦੇ ਆ ਮੇਰੇ ਵੀਰੋ ਕਲਾ ਨੌਰ ਦੀ ਧਰਤੀ ਹੈ ਸਿਆਣੇ ਕਹਿੰਦੇ ਜਿਹਨੇ ਦੇਖਿਆ ਨੀ ਲਾਹੌਰ ਉਹ ਵੇਖੇ ਕਲਾ ਨੌਰ ਕਲਾ ਨੌਰ ਦੀ ਜਿਹੜੀ ਬੜੀ ਇਤਿਹਾਸਕ ਧਰਤੀ ਹੈ ਇਹ ਬੋਦੀ ਕਲਾ ਨੌਰ ਵਾਲਾ ਮੇਰੇ ਵੀਰੋ ਰੇਡ ਪਾਉਂਦਾ ਹੋਇਆ ਤੇ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਲਓ ਸਾਹਮਣੇ ਗੋਪੀ ਚਿਤੌੜਗੜ੍ਹ ਵਾਲਾ ਫਿਰ ਅੱਗੇ ਨੂੰ ਵੱਧਦਾ ਹੋਇਆ ਬਹੁਤ ਹੀ ਬਣੀ ਹੋਈ ਸੋਹਣੀ ਚੈਣ ਦੇ ਵਿੱਚੋਂ ਕੌਣ ਗੱਭਰੂ ਕੌਣ ਸ੍ਰੀ ਮਾਂ ਦਾ ਸੇਰ ਪੁੱਤ ਕੀਲ ਕੇ ਪਟਾਰੀ ਵਿੱਚ ਪਾਵੇਗਾ ਲਓ ਸਾਹਮਣੇ ਵੇਖਾਂਗਾ ਕਿ ਪੁਆਇੰਟ ਜਿਹੜਾ ਸੀ ਉਹ ਮੁੱਲਾਂਵਾਲ ਦੇ ਨੇ ਔਰ ਇੱਕ ਅੰਕ ਦਾ ਜਿਹੜਾ ਵਾਧਾ ਕਰਦਾ ਹੋਇਆ ਨੌਜਵਾਨ ਇਹ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਰੌਣਕਾਂ ਲੱਗੀਆਂ ਹੋਈਆਂ ਦਰਸ਼ਕ ਵੀਰ ਬੜੇ ਪਿਆਰ ਦੇ ਨਾਲ ਚੱਲਦੇ ਹੋਏ ਮੈਚਾਂ ਦਾ ਜਿਹੜੇ ਆਨੰਦ ਮਾਣਦੇ ਹੋਏ ਮੈਂ ਦਰਸ਼ਕ ਵੀਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗਾ ਲਓ ਸਾਹਮਣੇ ਵੇਖਾਂਗਾ ਮੁੰਡਾ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਕੈਂਚੀ ਸਾਰੀਆਂ ਟੀਮਾਂ 75 ਕਿਲੋ ਦੀਆਂ ਵੇਟ ਕਰਵਾ ਲਓ ਵੀਰ ਵੇਟ ਕਰ ਰਹੇ ਨੇ ਉਸ ਤੋਂ ਬਾਅਦ ਕਿਸੇ ਦਾ ਵੇਟ ਨਹੀਂ ਹੋਣਾ 75 ਕਿਲੋ ਦਾ ਸਾਰੀਆਂ ਟੀਮਾਂ ਵੇਟ ਕਰਵਾ ਲਓ 75 ਕਿਲੋ ਵਰਗ ਦੇ ਵਿੱਚ ਜਿੰਨੀਆਂ ਵੀ ਟੀਮਾਂ ਪੁੱਜੀਆਂ ਨਾ ਉਹ ਸਾਰੀਆਂ ਟੀਮਾਂ ਨੂੰ ਬੇਨਤੀ ਪਲੀਜ਼ ਵੇਟ ਕਰਵਾ ਲੈਣ ਮੇਰੇ ਵੀਰ ਜਿਹੜੀਆਂ 75 ਕਿਲੋ ਵਰਗ ਦੇ ਵਿੱਚ ਟੀਮਾਂ ਪੁੱਜੀਆਂ ਲਓ ਰੂਪੀ ਨੇ ਇਸ ਵੇਲੇ ਪੜਤੇ ਮਾਰ ਥਾਪੀ ਧਾਵਾ ਬੋਲ ਦਿੱਤਾ ਹੈ ਖੇਡ ਮੈਦਾਨ ਦੇ ਵਿੱਚ ਬਾਬਾ ਜੀ ਦਰਿਆ ਵਾਲੇ ਬਾਬਾ ਸੋਭਾਨੰਦ ਜੀ ਨੂੰ ਸਮਰਪਿਤ 12ਵੇਂ ਸਾਲ ਦੇ ਵਿੱਚ ਕਬੱਡੀ ਕੱਪ ਜਿਹੜਾ ਹੈ ਪੁੱਜ ਚੁੱਕਾ ਹੈ ਲਓ ਸਾਹਮਣੇ ਵੇਖਾਂਗਾ ਰੂਪੀ ਨਹੀਂ ਰੀਸਾ ਮੇਰੇ ਵੀਰੋ ਇੱਕ ਰੂਪੀ ਕਹਿੰਦੇ ਹਰਖੋ ਵਾਲੀਆ ਕਬੱਡੀ ਦਾ ਦੁਨੀਆ ਦਾ ਮਹਾਨ ਜਾਫੀ ਹੋਇਆ ਜਿਹੜਾ ਪੱਕੇ ਤੌਰ ਤੇ USA ਜਾ ਵਸਿਆ ਜਦੋਂ ਵੀ ਕਬੱਡੀ ਦੀ ਗੱਲ ਚੱਲਦੀ ਹੈ ਤਾਂ ਕਹਿੰਦੇ ਸੁਨਿਆਰੀ ਅੱਖਰਾਂ ਵਿੱਚ ਨਾਂ ਲਿਖਿਆ ਜਾਂਦਾ ਫਿਰ ਉਹ ਚੇਚੀ ਵਾਲੇ ਸੋਨੀ ਦਾ ਦੁਨੀਆ ਦੇ ਮਹਾਨ ਜਾਫੀ ਕਹਿੰਦੇ ਕਿ ਫਿਰ ਉਹ ਚੇਚੀ ਵਾਲੇ ਸੋਨੀ ਨੂੰ ਦੁਨੀਆ ਅੱਜ ਵੀ ਯਾਦ ਕਰਦੀ ਹੈ ਜਿਹਨੇ ਇੰਗਲੈਂਡ ਦੇ ਵਿੱਚ ਕਦੇ ਸਿਰਾ ਕਰਵਾਇਆ ਅੱਜ ਵੀ ਇਸ ਖੇਡ ਮੈਦਾਨ ਦੇ ਵਿੱਚ ਕਹਿੰਦੇ ਲੱਖ ਲੱਖ ਦੇ ਜੱਫੇ ਦੀ ਗੱਲ ਹੋਣੀ ਹੈ ਕਿਉਂਕਿ ਚੋਟੀ ਦੇ ਖਿਡਾਰੀ ਜਿਹੜੇ ਹੈ ਆਉਣ ਤੇ ਪਤਾ ਲੱਗੂਗਾ ਕਿ ਕਿੱਥੋਂ ਕਿੱਥੋਂ ਦੇ ਖਿਡਾਰੀ ਅੱਜ ਇਸ ਗਰਾਊਂਡ ਦਾ ਸੰਗਾਰ ਬਣਦੇ ਹੈ ਕਿਉਂਕਿ ਮਾਝੇ ਦੀ ਧਰਤੀ ਜ਼ਿਲ੍ਹਾ ਗੁਰਦਾਸਪੁਰ ਦਾ ਏਰੀਆ ਹੈ ਕਿ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਸਾਹਮਣੇ ਰੂਪੀ ਕਦੇ ਸੱਜੇ ਕਦੇ ਖੱਬੇ ਵੱਧ ਕੇ ਟਰਾਈ ਕਰਦਾ ਹੈ ਮੇਰੇ ਵੀਰੋ ਵਾਹ ਇੱਕ ਪਾਸੇ ਕੈਂਚੀ ਕਬੱਡੀ ਦਾ ਸਭ ਤੋਂ ਖਤਰਨਾਕ ਖਿਡਾ ਵਾ ਬੰਦੇ ਦੇ ਸਰੀਰ ਦੇ ਵਿੱਚ ਕਹਿੰਦੇ 206 ਹੱਡੀਆਂ ਹੁੰਦੀਆਂ ਜਦੋਂ ਬੰਦਾ ਕੈਂਚੀ ਮਾਰਦਾ ਨਾ ਤੇ ਫਿਰ 206 ਹੱਡੀਆਂ ਪਕੜ ਬਣਾਉਂਦੀਆਂ ਮੇਰੇ ਵੀਰੋ ਪੁਆਇੰਟ ਕਹਿੰਦੇ ਯਾਫੀ ਦਾ ਹੈ ਕਿ ਮਾਣ ਕਬੱਡੀ ਨੂੰ ਪਿਆਰ ਕਬੱਡੀ ਨੂੰ
ਸਾਪੀ ਕਿੜੀ ਅਫਗਾਨਾ ਮੇਰੇ ਵੀਰੋ ਬੜਾ ਸੋਹਣਾ ਰੇਡਰੇਸ ਏਰੀਏ ਦਾ ਜਿਹਨੇ ਪੂਰੇ ਪੰਜਾਬ ਦੇ ਵਿੱਚ ਕਹਿੰਦੇ ਕਿ ਸਿਰਾ ਕਰਵਾਇਆ ਔਰ ਕਬੱਡੀ ਦੇ ਚੋਟੀ ਦੇ ਖਿਡਾਰੀ ਅਜੇ ਖੇਡਣਗੇ ਕਹਿੰਦੇ ਕਿ ਰਵੀ ਭਾਮ ਵਾਲਾ ਕਬੱਡੀ ਦਾ ਸਟਾਰ ਖਿਡਾਰੀ ਔਰ ਵੱਡੇ ਨਾਮ ਹੈ ਜਦੋਂ ਵੀ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਚੱਲਦੀ ਹੈ ਕਦੇ ਮੱਲ ਹੋਣਾ ਦੀਆਂ ਗੱਲਾਂ ਹੋਈਆਂ ਸੁਖਰਾਜ ਦੀਆਂ ਗੱਲਾਂ ਹੋਈਆਂ ਸਾਬੇ ਧਾਰੋ ਵਾਲੀ ਦੀਆਂ ਗੱਲਾਂ ਹੋਈਆਂ ਮਖਤਾਰ ਸਿੰਘ ਪੱਪੂ ਕੰਡੀਲੇ ਦੀਆਂ ਗੱਲਾਂ ਹੋਈਆਂ ਪਰ ਅੱਜ ਚੜ੍ਹਦੀ ਜਵਾਨੀ ਦੀ ਗੱਲ ਹੋਵੇਗੀ ਮੇਰੇ ਵੀਰੋ ਨਵੇਂ ਖਿਡਾਰੀਆਂ ਦੀ ਗੱਲ ਕਰਾਂਗੇ ਜਦੋਂ ਇਸ ਗਰਾਊਂਡ ਦਾ ਸ਼ਿੰਗਾਰ ਬਣਨਗੇ ਔਰ ਚੋਟੀ ਦੇ ਖਿਡਾਰੀ ਜਿਹੜੇ ਹੈ ਅੱਜ ਇੱਥੇ ਪੁੱਜੇ ਹੋਏ ਹੈ ਲਓ ਸਾਹਮਣੇ ਟੱਕਾਂਗੇ ਨੌਜਵਾਨ ਰੂਪੀ ਰੇਡ ਪਾਉਂਦਾ ਹੈ ਕੌਣ ਯਾਫੀ ਯਫਾ ਲਾਵੇਗਾ ਮੇਰੇ ਵੀਰੋ ਔਰ ਕਿਹੜਾ ਕੀਲ ਕੇ ਪਟਾਰੇ ਵਿੱਚ ਪਾਵੇਗਾ ਕਹਿੰਦੇ ਕਿ ਅੱਜ ਜਿਹੜੇ ਮੇਰੇ ਵੀਰੋ ਬੈਸਟ ਰੇਡਰ ਤੇ ਬੈਸਟ ਓਪਰ ਨੂੰ ਕਹਿੰਦੇ ਕਿ ਮੁੰਦਰੀਆਂ ਪਾਈਆਂ ਜਾਣੀਆਂ ਮੇਰੇ ਵੀਰੋ ਬੈਸਟ ਰੇਡਰ ਤੇ ਬੈਸਟ ਓਪਰ ਨੂੰ ਕਹਿੰਦੇ ਕਿ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਮਾਣ ਸਨਮਾਨ ਕੀਤੇ ਜਾਣੇ ਹੈ ਜਿਹੜਾ ਓਪਨ ਦੇ ਵਿੱਚ ਬੈਸਟ ਰੇਡਰ ਤੇ ਬੈਸਟ ਓਪਰ ਹੋਵੇਗਾ ਔਰ ਓਪਨ ਦੀਆਂ ਜਿਹੜੀਆਂ ਟੀਮਾਂ ਦੇ ਕੋਚ ਪੁੱਜੇ ਹੈ ਉਹ ਮੇਰੇ ਵੀਰ ਸਟੇਜ ਤੇ ਆ ਕੇ ਐਂਟਰੀ ਕਰਵਾ ਸਕਦੇ ਹੈ ਲਓ ਬੋਧੀ ਇੱਕ ਪਾਸੇ ਫੌਜੀ ਹੈ ਤੇ ਦੂਜੇ ਪਾਸੇ ਬੋਧੀ ਕਲਾ ਨੌਰ ਵਾਲਾ ਹੈ ਔਰ ਕਹਿੰਦੇ ਕਲਾ ਨੌਰ ਬੜੀ ਇਤਿਹਾਸਿਕ ਧਰਤੀ ਹੈ ਔਰ ਪਹਿਲੇ ਸਮਿਆਂ ਦੀ ਕਹਿੰਦੇ ਕਦੇ ਹਿੰਦੁਸਤਾਨ ਦੀ ਰਾਜਧਾਨੀ ਰਹੀ ਹੈ ਕਲਾ ਨੌਰ ਮੇਰੇ ਵੀਰੋ ਲਓ ਸਾਹਮਣੇ ਕਬੱਡੀ ਗੋਪੀ ਪਾਉਣ ਦੇ ਲਈ ਚਿਤੌੜਗੜ੍ਹ ਵਾਲਾ ਅੱਗੇ ਨੂੰ ਵੱਧਦਾ ਹੋਇਆ ਲਾ ਇੱਕ ਪਾਸੇ ਕਹਿੰਦੇ ਖਜਾਲੇ ਵਾਲਾ ਗੇਲਾ ਮੇਰੇ ਵੀਰੋ ਪਰ ਨਹੀਂ ਅਫਾ ਲਾ ਸਕਿਆ ਪੁਆਇੰਟ ਕਹਿੰਦੇ ਰੇਡਰ ਦਾ ਹੈ ਧਾਵੀਰ ਹੈ ਲਾਪੀ ਇਹਨੂੰ ਕਾਕਾ ਕਹਿੰਦੇ ਨੌਜਵਾਨ ਨੂੰ ਚੌੜੇ ਮਧਰੇ ਪਿੰਡ ਦਾ ਮੇਰੇ ਵੀਰੋ ਕੋਈ ਕਲਚਾ ਕਹਿੰਦਾ ਕੋਈ ਕਾਕਾ ਕਹਿੰਦਾ ਜਿਹੜਾ ਰੇਡ ਪਾਉਂਦਾ ਹੈ ਮੇਰੇ ਵੀਰੋ ਲਓ ਵੇਖਾਂਗੇ ਕਾਕੇ ਦੀ ਦਾਉ ਰੇਡ ਪਈ ਚੁੱਕੀ ਹੈ ਤੇ ਇੱਕ ਪਾਸੇ ਯਾਫੀ ਜਦ ਲੱਤਾਂ ਦੇ ਵਿੱਚ ਵੜ ਜਾਵੇ ਫਿਰ ਉਸ ਵੇਲੇ ਬਣੀ ਸੈਂਟਰ ਜੇਲ ਹੁੰਦੀ ਹੈ ਬਗਾਨੇ ਪੁੱਤ ਜ਼ੋਰ ਲਵਾ ਕੇ ਵੇਲ ਸੁੱਟਦੇ ਨੇ ਜਦ ਚਲ ਕਿਲੇ ਤੇ ਰੋਟੀ ਵੇਲ ਹੁੰਦੀ ਸਮਾਂ ਵਾਹ ਸਮਾਂ ਸਮਾਂ ਬੀਤ ਗਿਆ ਸਾਹਮਣੇ ਘੜੀਆਂ ਲੱਗੀਆਂ ਮੇਰੇ ਵੀਰੋ ਕਬੱਡੀ 365.com ਦੀ ਹੈ ਘੜੀਆਂ ਲੱਗੀਆਂ ਇੱਕ ਇੱਕ ਸੈਂਗੜ ਇੱਕ ਇੱਕ ਪਲ ਜਿਹੜਾ ਉਹ ਸਾਹਮਣੇ ਨਜ਼ਰ ਆਉਂਦਾ ਹੈ ਕਿ ਜਦੋਂ ਵੀ ਰੇਡ ਰੇਡ ਪਾਉਂਦਾ ਹੈ ਤਾਂ ਇਧਰੋਂ ਮੇਰਾ ਵੀਰ ਵੱਡੇ ਪੁਰਾਣੀਆਂ ਬਾਗੜੀਆਂ ਵਾਹਿਗੁਰੂ ਅਕੈਡਮੀ ਗੁਰਦਾਸਪੁਰ ਅਗਲਾ ਮੈਚ ਪੁਰਾਣੀਆਂ ਬਾਗੜੀਆਂ ਵਾਹਿਗੁਰੂ ਅਕੈਡਮੀ ਗੁਰਦਾਸਪੁਰ ਉਸ ਤੋਂ ਅਗਲਾ ਮੈਚ ਮੁੱਲਾਂ ਵਾਲੇ ਵਰਸੇ ਭਰਥ ਮੁੱਲਾਂ ਵਾਲੇ ਵਰਸੇ ਭਰਥ ਲਾਪੀ ਪਾ ਰੇੜ ਨੌਜਵਾਨਾਂ ਪਿੰਡਾਂ ਪਾਉਣ ਦੇ ਲਈ ਰੇੜ ਫਿਰ ਅੱਗੇ ਨੂੰ ਵੱਧਦਾ ਹੋਇਆ ਚੌੜੇ ਮਧਰੇ ਵੱਲੋਂ ਮੇਰੇ ਵੀਰੋ ਲਾਪੀ ਚਾਰ ਯਾਫੀ ਤਿਆਰ ਪਰ ਤਿਆਰ ਹੈ ਲਓ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਕੀਲ ਕੇ ਪਟਾਰੀ ਵਿੱਚ ਪਾ ਲਿਆ ਤਵੀਤਾ ਵਾਲਿਆ ਅੱਜ ਕੱਲ ਮਿਲਦੇ ਨੇ ਲਓ ਲੱਗਦਾ ਹੋਇਆ ਜ਼ੋਰ ਖੇਡ ਮੈਦਾਨ ਦੇ ਵਿੱਚ ਮੁੰਡੇ ਨੇ ਪੈਜਾ ਕਰਾ ਦਿੱਤੀ ਹੈ ਤੇ ਸਮਾਂ ਸਮੇਂ ਦੀਆਂ ਗੱਲਾਂ ਹੈ ਪਰ ਪੁਆਇੰਟ ਕਹਿੰਦੇ ਰੇਡਰ ਦਾ ਹੈ ਪੁਆਇੰਟ ਕਹਿੰਦੇ ਧਾਵੀ ਦਾ ਮੇਰੇ ਵੀਰੋ ਲਾਪੀ ਪਾ ਰੂਪੀ ਅਗਲੀ ਰੇਡ ਨੌਜਵਾਨਾਂ ਰੂਪੀ ਨਾਮ ਆ ਮੁੰਡੇ ਦਾ ਮੇਰੇ ਵੀਰੋ ਜਿਹਨੇ ਪਰਤੇ ਥਾਪੀ ਮਾਰੀ ਆ ਹਵੇਲੀਆਂ ਪਿੰਡ ਹੈ ਬੜਾ ਤੇਜ਼ ਖਿਡਾਰੀ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ ਰੇਡ ਪਾਉਂਦਾ ਹੈ ਕਦੇ ਸੱਜੇ ਕਦੇ ਖੱਬੇ ਵੱਧ ਕੇ ਟਰਾਈ ਕਰਦਾ ਕੌਣ ਯਾਫੀ ਜਫਾ ਲਾਵੇਗਾ ਇਹ ਸਮੇਂ ਦੀਆਂ ਬਾਤਾਂ ਨੇ ਲਓ ਵੇਖਾਂਗੇ 30 ਸੈਕਿੰਡ ਦੀ ਕਬੱਡੀ ਹੈ ਇੱਕ ਪਾਸੇ ਡਾਡਾ ਯਫਾ ਖੇਡ ਮੈਦਾਨ ਦੇ ਵਿੱਚ ਵਾਹ ਕੀਲ ਕੇ ਪਟਾਰੀ ਵਿੱਚ ਪਾ ਲਿਆ ਤਵੀਤਾ ਵਾਲਿਆ ਅੱਜ ਕੱਲ ਮਿਲਦੇ ਨਹੀਂ ਤਗੜਾ ਜਫਾ ਲਾਪੀ ਫਰਿਆਦ ਕਹਿੰਦੇ ਮੁੰਡੇ ਨੂੰ ਜਿਹਨੇ ਤਗੜਾ ਜਫਾ ਪਾਇਆ ਮੇਰੇ ਵੀਰੋ ਫਰਿਆਦ ਅਲੀ ਸ਼ਕਰ ਬੁਰੀਆ ਕਹਿੰਦੇ ਕਦੇ ਕੈਨੇਡਾ ਦੇ ਵਿੱਚ ਸਿਰਾ ਕਰਵਾਇਆ ਲਾਪੀ ਸਾਹਮਣੇ ਇਸ ਵੇਲੇ ਕਹਿੰਦੇ ਹੈ ਕਲਾ ਨੌਰ ਵਾਲਾ ਮੁੰਡਾ ਬੋਧੀ ਰੇਡ ਪਾਉਂਦਾ ਹੈ ਇਹ ਕਲਾ ਨੌਰ ਆਓ ਵੇਖਾਂਗੇ ਕਹਿੰਦੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੰਦੇੜ ਦੀ ਧਰਤੀ ਤੋਂ ਕੂਕਦਾ ਹੋਇਆ ਪੰਜਾਬ ਨੂੰ ਆਇਆ ਰਾਹੋਂ ਦੀ ਧਰਤੀ ਤੋਂ ਹੁੰਦਾ ਹੋਇਆ ਕਿਲ੍ਹਾ ਕੰਧਾਰ ਨੂੰ ਫਤਿਹ ਕਰਦਾ ਤੇ ਫਿਰ ਗੁਰਦਾਸ ਨਗਰ ਦੀ ਗਲੀ ਦੇ ਵਿੱਚ ਸਿੰਘਾਂ ਨੇ ਪੱਤੇ ਖਾ ਕੇ ਗੁਜ਼ਾਰਾ ਕੀਤਾ ਉਸੇ ਕਲਾ ਨੌਰ ਦੀ ਧਰਤੀ ਦਾ ਇਹ ਰੇਡਰ ਸੀ
लापी राणा कहते जिस मुंडे ने तगड़ा जफा लाया मेरी वीडियो राणा खेड मैदान के बिच साडे कबड्डी दे बाबा बोर्ड कोच पहलवान किशन लाल जी मंदरा वाला उन्होंने त्रासे हुए नौजवान गबरू राणा और कबड्डी च बहुत ही सोहना जफा मेरे वीरियो है इधर सरप्रीत मेरे पिंड वाला भी पुजा है प्राची वाला सरप्रीत भी पुजा है मेरे वीरियो कबड्डी का बड़ा सोहना खिडारी पर कोच कबड्डी तो दूर रहना पिया लापी मुंडा हौली हौली लीते आजूगा लाओ कबड्डी खेड मैदान दे विच कदे सजे कदे खब्बे वध के ट्राई कीती है मुंडे ने एक पासे रेडर दूजे पासे याफी ते घड़िया पार नगा देवे मैं मिणता तेरिया कर दे जा पिछे मुरजा ने इथे कोई नहीं तेरा दर्द के जा पिछे मुरजा ने इथे कोई नहीं तेरा दर्द लोपी सामने देखांगा संदीप रामदास दी धरती है बाबा बुड्ढा साहब दी पावन पवित्र धरती दा मेरे वीडियो संदीप है एक नंग लंबियां वाला होया है संदीप ते एक लल्लियां वाला संदीप ते एक आवान पिंड वाला संदीप मेरे वीडियो लापी महंगे मुल दे खिडारी दी गल हेलो लाओ जी अगला जेड़ा मैच है वो प्राणिया बागरिया वर्सेज वाहेगुरु कबड्डी अकैडमी गुरदासपुर ये दोनों टीम रेडी हो जाना अगले मैच दे ले प्राणिया बागरिया वर्सेज वाहेगुरु अकैडमी गुरदासपुर ये टीम में अगले मैच दे ले रेडी हो जाना तैयार पर तैयार हो जाना 75 किलो वर्ग दे विच लापी चौड़े मदरे मुल्लांवाल के दरमियान जिहड़े बहुत सोहना मैच कबड्डी दे खेड मैदान दे विच खेडिया जा रहा है इधर दे पासे गोपी चित्तौड़गढ़ वाला है पर हाफ टाइम का सारा हो गया है अंकों का जिहड़ा वेरवा जित्ता हारा के फैसले मेरे वीरियो वड्डे माण कबड्डी नूं वड्डे प्यार कबड्डी नूं जिहड़े है अज दित्ते जा रहे है असी रिड़ी है इन्हां पीड़ा दे बहुत वधिया मैच कबड्डी दे खेडिया जा रहा है ते अगला जिहड़ा मैच है वो 75 किलो वर्ग दे विच प्राणियां बागरियां वर्सेज वाहेगुरु कबड्डी अकैडमी गुरदासपुर ये दोनों टीमां रेडी हो जाण तैयार हो जाण लापी सामने एक नौजवान कहिंदे इट्टां जिहड़ियां है वो दंदां दे नाल चक के दिखा रहा है अपने दंद चीण की कंध जी मजबूती ने कि अपने दंद चीण की कंध जी मजबूती ने लापी दंदा दे नाल मुंडा कहिंदे है कि इट्टा चक के दिखा रहे हैं मेरी वीडियो लाओ खेड मैदान दे विच इक बार तारियां मार दिओ जोरदार है पापी पेड़ की खातर बंदे नूं बड़ा कुछ करना पैंदा है जिवें पंजाबी लोक गायक गुरदास मान लिखदा है कि रोटी हट नहीं खाइए गोरे ओ वेट करो यार मुंडिया दे वेट करवा दो मेरे वीर 75 किलो वर्ग दे विच प्राणियां बागरियां वर्सेज वाहेगुरु कबड्डी अकैडमी गुरदासपुर ये अगले मैच दे लई टीमां रेडी हो जाण तैयार बर तैयार होके ग्राउंड दे विच एंट्री कर जाण तीजा मैच जिहड़ा मुल्लांवाल ए वर्सेज पर्थ ये टीमां भी तैयार बर तैयार हो जाण मुल्लांवाल ए वर्सेज पर्थ मेरे वीरियो ये भी टीमां तैयार बर तैयार हो जाण जिथे भी साडी आवाज नूं सुणदी है कि जिथे भी और 75 किलो वीरां नूं बेनती है कि जिहड़े रेड ने ओह डाइड रहन बाकी जाफी जिहड़े ने ओह इधर रहन सारी ग्राउंड च ही तुरे फिरदे ने रेड साडे लापी साडा वीर गुरप्रीत सिंह गोरा आ जिहड़ी मुल्लांवाल दी टीम कहिंदे इस वीर ने स्पॉन्सर कीती है
मैं रेडी इस वीर दा है कि गुरप्रीत सिंह गोरा साडा वीर जिस वीर ने टीम नु स्पॉन्सर कीता मेरी वीडियो बड़ा सोहना मुकाबला खेड मैदान दे विच लापी आ मुंडा कहंदे फतेहगढ़ चूड़ियां दी धरती दा चतौड़गढ़ वाला गोपी मेरी वीडियो जेड़ा अज मुल्लांवाल वल्लों 75 किलो वर्ग दे विच मार पड़ते थापी खिलारदा होया बामा अगे नु वधदा होया लाओ चार जणियां दी बड़ी होई चैन लाओ एक पासे वेखांगे कौन याफी याफा लाउण दी कोशिश करदा है एक पासे रेडर लाओ वज्जी होई कैंची ला लखा वर्गा पॉइंट कहंदे कि चाफी दे हिस्से है लापी कौन सिरी मां दा शेर पुत कीन के पटारे विच पावेगा लापी पा रेड नौजवान लापी उधरले पासे फौजी भी कहंदे तैयार पर तैयार है कौन याफी यफा लाउंदा है खेड मैदान दे विच लापी कदे सजे कदे खबे वध के ट्राई करदा हुंदा है एक पासे रेडर दूजे पासे याफी लाओ वेखांगे मुकाबला सकता है समा इस वेले ते गल्लां समें दीआं है पॉइंट रेडर दे हिस्से ढाबी दे हिस्से आं जुड़दा है बहुत ही सोहना मुकाबला है लापी पा रेड नौजवाना और बहुत ही थोड़े समय तक जेड़े है ओपन दे मुकाबले शुरू हो जाने है थोड़े समय तक हेलो आ 75 किलो वालियां टीमां सारियां नूं बेनती है कि अपने वेट करा लो सिर्फ 10 मिनट दा समय उस तों बाद किसे दा भी वेट नहीं होना उस तों बाद ओपन दे मुकाबले शुरू हो जाने ने ते वेट किसे ने नहीं जी करना तुहाडा वाह पुट्टी होई खोच नहीं रीसा कहिंदे कबड्डी विच खोच पुटनी जिहड़ी सब तों औखी गल है मेरे वीरियो लापी पा बोधी अगली रेड चतौड़गढ़ दी और कहिंदे कि इस वेले कलारौर दी धरती दा नौजवान बोधी रेड पाउंदा है मेरे वीरियो लाओ खेड मैदान दे विच देखांगा सामने तगड़ा यफा लगदा होया जोर जोर बाबे नानक ने गुरबाणी दे विच जोर दी गल कीती है कि जोर ना सुरती ज्ञान विचार जोर ना जुगती सूटे संसार क्योंकि जोर दी गल हो रही है खेड ओ नहीं ये हुण हेलो आ ओपन वीदे टीमां नूं बेनती है कि चोला साहब ते नानक सर गुरदासपुर ये दोनों टीमां दे कैप्टन स्टेज ते पहुंचन लाओ सामने वेखांगा मुंडा रेड पाउण दे लई एक पासे ढाबी दूजे पासे आफे है आ कहंदे खिलाड़ियां होईयां बावा कहंदे नग के बखा मासी दिया पुत्ता पर पॉइंट कहंदे रेडर दे लई है ढाबी दे लई जुड़दा है और बड़े प्यार कबड्डी नूं जिहड़े है दित्ते जा रहे ने चोटी दे मैच जिहड़े है वो आल ओपन दे मैचां दे विच हो रहे है मेरे वीरियो आ कहंदे कोके जरन वाली गल आल ओपन दे विच होवेगी कि जे लैणा कणक तो आटा चक्की गेड नहीं पैणी है जे पीना खूह तो पाणी टिंड फेर नहीं पैणी है दुध कड़कड़ के हुंदा लाल मलाइयां लाउण दी ठारना पैंदा है जे जिंदगी विच कुछ करना होवे ते फिर मन नूं मारना पैंदा है जे जिंदगी विच कुछ करना होवे ते फिर मन नूं मारना पैंदा है मन मारन वाली गल जिहड़ी है होंदी है मेरे वीडियो कबड्डी खेड मैदान दे विच इक कुक्कू नामा मुंडे दा मेरे वीडियो चौड़े मदरे पिंड है लखां वर्गा पॉइंट कहिंदे अमृत भी पूजा है मेरे वीडियो औलखां वाला अमृत मेरे वीडियो लंडियां जीपां दा जेतू मेरे वीडियो महंगे मोटरसाइकलां दा जेतू महंगे मुल दे खिडारी अज इस ग्राउंड दा सरकार बणदे ने सखदेव सिंह जी बाऊ औलख मेरे वीडियो साहब टीम दे अगे बेनती है कि उहनां दा कैप्टन स्टेज ते पहुंचे ओपन दा सखदेव सिंह जी बाऊ जिन्हों कबड्डी ने सप दा खिताब दित्ता है मेरे वीडियो जिवें कहिंदे राणे नूं वध दा खिताब है और सोनू नूं जंप दा खिताब है
इंद्रजीत चमियारे नूं तुन्ने दा खिताब है। इसे तरह कहिंदे सखदेव सिंह जी बाऊ औलखा वाले नूं कबड्डी ने सप दा खिताब दित्ता है और महंगे मुल दे खिडारी दे इधरले पासे कैंची बज्जी हुई है। गल औखी हो गई है। लो पॉइंट जिहड़ा सी वो जाफी दे हिस्से कि इस वेले कहिंदे मुल्लांवाल दे लई एक अक दा जिहड़ा पादा कर दित्ता है मुंडे ने लापी पारेड गोपी नौजवाना ये मुल्लांवाल वालों रेडर गोपी टेक धरती मानो मथा अगे नूं वधदा होया नौजवाना है। चारे गभरू त्यार पर त्यार है खेड मैदान दे विच मैं सामने वेखांगा। लापी एक गल जिहड़ी खिडारी वीर भी नोट कर ते साडे ऑफिशियल वीर भी नोट करना जिहड़ी आ फर्स्ट लाइन टच होवेगा मेरे वीरियो किसे भी खिडारी ने जिहड़ा है और स्टॉपर ने रेडर नूं बाहर नूं खिच के नहीं खड़ना ये नोट कर लो मेरे वीर कि फर्स्ट टच होवेगा। कबड्डी पंजाब दा माण है। लो वेखा के कदे सज्जे कदे खब्बे अज टेक्निकल पॉइंट जिहड़ा है और कहिंदे कलचा कहिंदे इस नौजवान नूं वीरे वीरियो चौड़े मदरे वाला बहुत ही सोहना पॉइंट अपनी टीम दे लई जोड़दा है। लापी अगली रेड सोहना नौजवान पाउण दे लई किन वाधा होया है फिर उचेची और दुनिया दे स्टार खिडारी कहिंदे कि सोहनी नूं दुनिया जाणदी है सोहनी नूं दुनिया जाणदी है मेरे वीरियो और कहिंदे कि महंगे मुल दे खिडारी है। वाह कबड्डी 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 लो वेखांगे तगड़ा यफा जिहड़ा है लगदा होया मेरे वीरियो। वेठमा वाला सेपू कहिंदे चोटी दा खिडारी इस एरिए ने फायदा किया पर पंजाब पुलिस दे विच नौकरी मिल गई वड्डे माण कबड्डी नूं और वड्डे प्यार कबड्डी नूं। कसां वाला भी कहिंदे है इस एरिए दा खिडारी पर पंजाब ने जिथे जिथे भी पंजाबी बैठे ना ते एक जोर दे नाल कहिंदे घस पिंड दा नां रोशन कीता नौजवान ने। वाह कबड्डी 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 वाह नहीं रीसा मुंडिया तेरिया रवि भामोला कबड्डी दा कहिंदे सोहना खिडारी मेरे वीरियो। हुण कोचा वाला रोल हुंदा है पर सिरा है मुंडा और कबड्डी गोपी दी पै चुकी है। लापी कदे सजे कदे खबे वध के ट्राई करदा है चारे गभरू त्यार पर त्यार वै लो वेखांगे लगदा होया जोर एक पासे धावी फड़िया खजाले वाले गेले ने रसाले वाला गुट के लै जा मेरा गुट मिणके मेले गया तां बंगा लिया दे एक खजाले वाला गेला सी जिन्हें तगड़ा जफा लाया मेरे वीरियो चौड़े भदरे दे लई कहिंदे अजमेर खजाले वाला दुनिया दा स्टार और स्टॉपर होया मेरे वीरियो। दो वीर कबड्डी खेडदे कुलदीप जिहड़ा पल्ज कबड्डी वर्ल्ड कप भी खेडिया स्पेन वल्लों मेरे वीरियो दुनिया दे स्टार खिडारी अज इस ग्राउंड दा संगार बणदे है। लापी फौजी एक कन्नी ते त्यार पर त्यार है इधरले पासे चौड़े मदरे वाला काका कहिंदे काके दी तोर न्यारी उधर साडा वीर मनजीत भी पुज गया जिला कपूरथले दी और दवाबे दी धरती दा बड़ा सोहना बुलारा मेरे वीरियो। उस वीर नूं भी आपां वेलकम सी है आखांगे खेड कबड्डी दी तरफों कि साडा वीर बड़ा सोहना कबड्डी बुलारा मेरे वीरियो मनजीत उस वीर दा विशेष तौर दे उपर धन्नवाद करांगे और नाल ही साडा वीर और नवी मेरे वीरियो और फिर उह चेची वाला बड़ा सोहना बुलारा पहला मेरे तों हाजरी भरी उस वीर दे भी वड्डे प्यार जिहड़े वड्डे माण जिहड़े इत्थे दित्ते है असीं रिड़ी इहना वीरां दे। लापी पारेड नौजवाना खेड मैदान दे विच लापी अगली रेड जिहड़ा नौजवान पाउण दे लई जल्लिया ना बोती है मेरे वीरियो चित्तौड़गढ़ एरिया कहिंदे फतेहगढ़ चूड़ियां कदे कलानौर वल्लों खेड़दा है कदे फतेहगढ़ वल्लों खेड़दा है पर अज जिहड़ा कहिंदे चौड़े मदरे वल्लों खेड़ रहा है पर इस वेले लगदा होया यफा खेड मैदान दे विच इक पासे मुल्लांवाल ते दूजे पासे इस वेले खेड़ मैदान दे विच कहिंदे चौड़े मदरे दी धरती दा पर पाण जिहड़ा है ओह मुल्लांवाल दे लई जुड़दा है। लापी पा गोपी अगली रेड कहिंदे दुश्मन दी थाली विच खाणा कदे खाइए ना
ਭੈਣ ਯਾਰ ਦੀ ਨਾਲ ਯਾਰੀ ਕਦੇ ਲਾਈਏ ਨਾ ਜ਼ਹਿਰ ਸੱਪਦੀ ਨਹੀਂ ਸਰਦੀ ਬੰਦਾ ਮਾਰ ਮਕਾਉਂਦੀ ਹੈ ਪੈਂਦੇ ਦਿਸਣ ਪਟਾਕੇ ਪ੍ਰਾਚਾ ਜਦੋਂ ਜਵਾਨੀ ਆਉਂਦੀ ਹੈ ਕਿ ਪੈਂਦੇ ਦਿਸਣ ਪਟਾਕੇ ਪ੍ਰਾਚਾ ਜਦੋਂ ਜਵਾਨੀ ਆਉਂਦੀ ਹੈ ਆਓ ਜਦੋਂ ਜਵਾਨੀ ਆਉਂਦੀ ਹੈ ਤੇ ਫਿਰ ਪਟਾਕੇ ਪਾਉਂਦੀ ਹੈ ਇਧਰ ਖਿਆਲੇ ਵਾਲੇ ਗੇਲੇ ਨੇ ਫਿਰ ਤਗੜਾ ਜਫਾ ਲਾਇਆ ਲੱਖਾਂ ਵਰਗਾ ਪੈਣ ਕਹਿੰਦੇ ਹੈ ਕਿ ਚੌੜੇ ਮਧਰੇ ਦੇ ਲਈ ਇੱਕ ਇੱਕ ਦਾ ਜਿਹੜਾ ਵਾਧਾ ਕੀਤਾ ਹੈ ਮੇਰੇ ਵੀਰਿਓ ਪੰਗਾ ਪਏ ਤੋਂ ਪਤਾ ਲੱਗਦਾ ਕਿ ਕਿਹੜਾ ਰੇਡ ਬਰਾਬਰ ਕੱਢਦਾ ਫੜ ਮਾਰਨੀ ਤੇ ਪਿੱਠ ਪਿੱਛੇ ਹੁੰਦੀ ਸੌਖੀ ਕੱਢਣੀ ਗਾਲ ਮਿੱਤਰੋ ਪਤਾ ਲੱਗਦਾ ਉਦੋਂ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ ਕਿ ਪਤਾ ਲੱਗਦਾ ਉਦੋਂ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ ਅਗਲਾ ਮੈਂ ਜਿਹੜਾ ਪ੍ਰਾਣੀਆਂ ਬਾਗੜੀਆਂ ਬਰਸ ਚ ਵਾਹਿਗੁਰੂ ਕਬੱਡੀ ਅਕੈਡਮੀ ਗੁਰਦਾਸਪੁਰ ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣ ਅਗਲੇ ਮੈਚ ਦੇ ਲਈ ਵਾਹ ਇੱਕ ਪਾਸੇ ਰੇਡਰ ਤੇ ਦੂਜੇ ਪਾਸੇ ਜਾਫੇ ਜੀਤ ਜੀਤ ਸਟੇਜ ਤੇ ਆ ਕੇ ਮਿਲੇ ਅਗਲਾ ਮੈਚ ਪ੍ਰਾਣੀਆਂ ਬਾਗੜੀਆਂ ਬਰਸ ਚ ਵਾਹਿਗੁਰੂ ਕਬੱਡੀ ਅਕੈਡਮੀ ਗੁਰਦਾਸਪੁਰ ਦੋ ਮਿੰਟ ਵੇਟ ਕਰਾਂਗੇ ਨਹੀਂ ਤਾਂ ਦੋਨਾਂ ਟੀਮਾਂ ਨੂੰ ਸਕਰੈਚ ਕਰ ਦਿੱਤਾ ਜਾਵੇਗਾ ਕਿਉਂਕਿ ਸਾਥੋਂ ਸਮਾਂ ਬੜਾ ਸੀਮਿਤ ਜਿਹਾ ਹੈ ਮੈਂ ਬੇਨਤੀ ਕਰਾਂ ਦੋਨਾਂ ਟੀਮਾਂ ਨੂੰ ਕਿ ਦੋ ਮਿੰਟ ਵੇਟ ਕਰਾਂਗੇ ਜੇਕਰ ਟੀਮਾਂ ਨਹੀਂ ਆਉਂਦੀਆਂ ਤੇ ਫਿਰ ਜਿਵੇਂ ਸੋਟੇ ਬੱਚੇ ਨਹੀਂ ਪੜਦੇ ਹੁੰਦੇ ਘੱਗਾ ਰਾੜਾ ਘਰ ਤੇ ਚੀਚਾ ਲੱਲਾ ਚੱਲ ਔਰ ਘਰ ਜਾਣ ਵਾਲੀ ਗੱਲ ਹੋਵੇਗੀ ਜੇਕਰ ਦੋ ਮਿੰਟ ਦੇ ਵਿੱਚ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਨਹੀਂ ਕਰਦੀਆਂ ਪ੍ਰਾਣੀਆਂ ਬਾਗੜੀਆਂ ਵਰਸ ਚ ਵਾਹਿਗੁਰੂ ਕਬੱਡੀ ਅਕੈਡਮੀ ਗੁਰਦਾਸਪੁਰ ਵਾਹ ਫੌਜੀ ਫੌਜੀ ਲੱਡੂ ਵੰਡ ਫੌਜ ਨੇ ਫੌਜੀ ਜੰਗ ਜਿੱਤ ਕੇ ਆਇਆ ਕਿ ਲੱਡੂਆਂ ਵਾਲੀ ਗੱਲ ਕਰਦਾ ਹੋਇਆ ਫੌਜੀ ਹੈ ਲਓ ਲੱਗਦਾ ਹੋਇਆ ਯੋਰ ਮੁਕਾਬਲਾ ਸਖਤ ਹੈ ਬਾਰਡਰ ਲੈਣ ਦੇ ਕੋਲ ਕਲੈਰੀ ਮੋਰ ਪਰ ਪੈਂਟ ਸਮੇਂ ਸਿਰ ਪੁੱਜਾ ਸਮੇਂ ਸਿਰ ਪੁੱਜਾ ਹੈਲੋ ਨਹੀਂ ਰੀਸਾਂ ਚੋਲਾ ਸਾਹਿਬ ਚੋਲਾ ਸਾਹਿਬ ਦਾ ਕੋਈ ਵੀ ਖਿਡਾਰੀ ਹੈਗਾ ਤੇ ਸਾਡੇ ਨਾਲ ਸੰਪਰਕ ਕਰੇ ਚੋਲਾ ਸਾਹਿਬ ਸਟੇਜ ਤੇ ਆ ਕੇ ਸੰਪਰਕ ਕਰੇ ਸਾਡੇ ਨਾਲ ਚੋਲਾ ਸਾਹਿਬ ਚੋਲਾ ਸਾਹਿਬ ਦੀ ਟੀਮ ਦਾ ਕੋਈ ਵੀ ਖਿਡਾਰੀ ਪੁੱਜੇ ਸੁਖਮਨ ਚੋਲਾ ਸਾਹਿਬ ਅਰਸ਼ ਚੋਲਾ ਸਾਹਿਬ ਮੇਰੇ ਵੀਰਿਓ ਇਸ ਹਫਤੇ ਦੇ ਵਿੱਚ ਤਿੰਨ ਮੋਟਰਸਾਈਕਲ ਚੁੱਕੇ ਆ ਅਰਸ਼ ਚੋਲਾ ਸਾਹਿਬ ਵਾਲੇ ਨੇ ਮੇਰੇ ਵੀਰਿਓ ਦੁਨੀਆਂ ਦੇ ਮਹਿੰਗੇ ਮੁੱਲ ਦੇ ਖਿਡਾਰੀ ਹੈ ਪਹਿਲਾਂ ਸੁਖਮਨ ਦਾ ਨਾਂ ਗੂੰਜਿਆ ਪਰ ਹੁਣ ਕਹਿੰਦੇ ਹੈ ਸੁਖਮਨ ਤੋਂ ਉੱਤੇ ਅਰਸ਼ ਹੈ ਦੋ ਵੀਰ ਕਬੱਡੀ ਦੇ ਵਿੱਚ ਵੱਡੇ ਨਾਮ ਆ ਉਹਨਾਂ ਚੋਂ ਕੋਈ ਵੀ ਮੇਰਾ ਵੀ ਟੀਮ ਦਾ ਖਿਡਾਰੀ ਪੁੱਜੇ ਤੋ ਸਟੇਜ ਤੇ ਕੰਟੈਕਟ ਕਰੇ ਮੁੱਲਾਂਵਾਲ ਦੇ ਕਹਿੰਦੇ ਚੱਲਦੇ ਹੋਏ ਮੈਚ ਦੇ ਵਿੱਚੋਂ 19.5 ਵਾ ਤੇ ਚੌੜੇ ਮਧਰੇ ਦੇ ਜਿਹੜੇ ਸੀ ਉਹ 28.0 ਮੇਰੇ ਵੀਰਿਓ ਔਰ ਮੁੱਲਾਂਵਾਲ ਦੀ ਟੀਮ ਜਿਹੜੇ ਚੌੜੇ ਮਧਰੇ ਦੀ ਟੀਮ ਜਿਹੜੀ ਹੈ ਚੱਲਦੇ ਹੋਏ ਮੈਚ ਦੇ ਵਿੱਚੋਂ ਜੇਤੂ ਰਹੀ ਹੈ ਔਰ ਮੁਬਾਰਕਬਾਦ ਦੇਵਾਂਗੇ ਬਹੁਤ ਸੋਹਣਾ ਮੈਚ ਖੇਡਿਆ ਗਿਆ ਹੈ ਨਾਲ ਹੀ ਸਾਡਾ ਵੀਰ ਮਨਜੀਤ ਉਹ ਸਾਡਾ ਵੀਰ ਮਨਜੀਤ ਉਹ ਵੀ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਵੇ ਮਨਜੀਤ ਨੂੰ ਬੇਨਤੀ ਹੈ ਵੱਡੇ ਪਿਆਰ ਕਬੱਡੀ ਨੂੰ ਹੈ ਲਾਪੀ ਪ੍ਰਾਣੀਆਂ ਬਾਗਰੀਆਂ ਵਰਸ ਚ ਵਾਹਿਗੁਰੂ ਕਬੱਡੀ ਅਕੈਡਮੀ ਗੁਰਦਾਸਪੁਰ ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣ ਸੋ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੀ ਹੈ ਬਿਨਾਂ ਕਿਸੇ ਦੇਰੀ ਦੇ ਬਹੁਤ ਵਧੀਆ ਮੈਚ ਕਬੱਡੀ ਦੇ ਅਗਲਾ ਜਿਹੜਾ ਖੇਡ ਮੈਦਾਨ ਦੇ ਵਿੱਚ 75 ਕਿਲੋ ਵਰਗ ਦੇ ਵਿੱਚ ਖੇਡਿਆ ਜਾਣਾ ਹੈ 75 ਕਿਲੋ ਵਰਗ ਦੇ ਵਿੱਚ ਮੈਂ ਬੇਨਤੀ ਕਰਾਂ ਪ੍ਰਾਣੀਆਂ ਬਾਗੜੀਆਂ ਵਰਸ ਚ ਵਾਹਿਗੁਰੂ ਕਬੱਡੀ ਅਕੈਡਮੀ ਗੁਰਦਾਸਪੁਰ ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਰਿਪੋਰਟ ਕਰ ਜਾਣ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੀਆਂ ਉਸ ਤੋਂ ਅਗਲਾ ਮੈਚ ਜਿਹੜਾ ਹੋਵੇਗਾ ਉਹ ਮੁੱਲਾਂਵਾਲ ਏ ਵਰਸ ਚ ਪੜਥ ਮੇਰੇ ਵੀਰਿਓ ਗੇਂਦੀ ਪੜਥ ਮਠੋਲਾ ਕਹਿੰਦੇ ਕਿ ਦੁਨੀਆਂ ਦੇ ਸਟਾਰ ਖਿਡਾਰੀਆਂ ਦੇ ਵਿੱਚ ਵੱਡੇ ਨਾਮ ਆ ਜਿਹੜਾ ਟੈਲ ਹੋਰ ਕਬੱਡੀ ਕਲੱਬ ਵੱਲੋਂ ਇੰਗਲੈਂਡ ਦੀਆਂ ਗਰਾਊਂਡਾਂ ਦਾ ਸੰਗਾਰ ਬਣਿਆ ਮੇਰੇ ਵੀਰਿਓ ਔਰ ਉਹਦੇ ਪਿੰਡ ਦੀ ਟੀਮ ਹੈ ਭੜਥ ਤੇ ਦੂਜੇ ਪਾਸੇ ਮੁੱਲਾਂਵਾਲ ਏ ਇਹ ਟੀਮ ਗਰਾਊਂਡ ਦੇ ਵਿੱਚ ਆ ਜਾਵੇ ਮੁੱਲਾਂਵਾਲ ਬੀ ਜਿਹੜੀ ਹੈ ਉਹ ਮੇਰੇ ਵੀਰੋ ਇਸ ਟੂਰਨਾਮੈਂਟ ਦੇ ਵਿੱਚੋਂ ਬਾਹਰ ਹੋ ਗਈ ਹੈ 75 ਕਿਲੋ ਵਰਗ ਦੇ ਵਿੱਚ ਬਹੁਤ ਸੋਹਣਾ ਮੈਚ ਕਬੱਡੀ ਦਾ ਖੇਡਿਆ ਜਾਣਾ
ਆਪੀ ਦੋਨੇ ਟੀਮਾਂ ਪੁੱਜ ਗਈਆਂ ਜੀ ਪ੍ਰਾਣੀਆਂ ਬਾਗ ਰੀਆਂ ਵਾਹਿਗੁਰੂ ਕਬੱਡੀ ਅਕੈਡਮੀ ਗੁਰਦਾਸਪੁਰ ਦੋਨੇ ਆ ਗਈਆਂ ਲਾਪੀ ਮੈਚ ਆਪਾਂ ਸ਼ੁਰੂ ਕਰਵਾ ਦਈਏ ਅਫੀਸਲ ਵੀਰਾਂ ਨੂੰ ਬੇਨਤੀ ਹੈ ਕਿ ਮੈਚ ਜਿਹੜਾ ਆਪਾਂ ਸ਼ੁਰੂ ਕਰਵਾ ਦਈਏ ਬਾਬਾ ਜੀ ਦਰਿਆ ਵਾਲੇ ਬਾਬਾ ਸੋਭਾ ਆਨੰਦ ਜੀ ਨੂੰ ਸਮਰਪਿਤ ਔਰ ਮੇਰੇ ਵੀਰੋ ਸਮਾਰਕ ਵਾਸੀ ਸਰਦਾਰ ਜਸਵੰਤ ਸਿੰਘ ਬਾਜਵਾ ਅਤੇ ਜਗਤਾਰ ਸਿੰਘ ਹੁੰਦਲ ਦੀ ਸੱਚੀ ਯਾਦ ਦੇ ਵਿੱਚ ਮਿੱਠੀ ਯਾਦ ਦੇ ਵਿੱਚ ਅੱਜ ਸਰਦਾ ਦੇ ਫੁੱਲ ਜਿਹੜੇ ਹੈ ਪੇੜ ਕੀਤੇ ਜਾ ਰਹੇ ਹੈ ਇੱਧਰ ਮੁੰਡਾ ਮੋਟਰਸਾਈਕਲ ਤੇ ਚਾਰ ਨੌਜਵਾਨ ਵਹਾ ਕੇ ਦੰਦਾਂ ਦੇ ਨਾਲ ਖਿੱਚਦਾ ਹੋਇਆ ਮੇਰੇ ਵੀਰੋ ਲਾਪੀ ਵੱਡੇ ਮਾਣ ਜਿਹੜੇ ਕਬੱਡੀ ਨੂੰ ਹੈ ਜਿਵੇਂ ਪੰਜਾਬ ਦਾ ਲੋਕ ਗਾਇਕ ਗੁਰਦਾਸ ਮਾਨ ਲਿਖਦਾ ਨਾ ਕਿ ਰੋਟੀ ਹੱਕ ਦੀ ਖਾਈਏ ਭਾਵੇਂ ਬੂਟ ਪਾਲਸਾਂ ਕਰੀਏ ਥੋੜਾ ਖਰਚ ਲਈਏ ਥੋੜਾ ਪੁੰਨ ਦਾਨ ਵੀ ਕਰੀਏ ਪਾਪੀ ਪੇੜ ਦੀ ਖਾਤਰ ਬੰਦੇ ਨੂੰ ਬੜਾ ਕੁਝ ਕਰਨਾ ਪੈਂਦਾ ਹਰ ਇੱਕ ਨੇ ਮਾਣ ਦਾਨ ਕਰਨਾ ਹੈ ਇਹਨਾਂ ਗੇਮਾਂ ਵਾਲੇ ਵੀਰਾਂ ਦਾ ਵੀ ਵੱਡੇ ਪਿਆਰ ਕਬੱਡੀ ਨੂੰ ਵੱਡੇ ਮਾਣ ਕਬੱਡੀ ਨੂੰ ਹੈ ਉੱਥੇ ਮੈਂ ਫਿਰ ਇੱਕ ਵਾਰ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗਾ ਸਾਡੇ ਮਾਸਟਰ ਗੁਰਮੇਜ ਸਿੰਘ ਜੀ ਜਿਹਨਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਹੈ ਔਰ ਸਾਬਕਾ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ ਜਿਹਨਾਂ ਦੀ ਫੋਨ ਕਾਲ ਨੇ ਇੱਥੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਵਾਏ ਹੈ ਅਸੀਂ ਰਿੜੀ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਮੇਲਾ ਪ੍ਰਬੰਧਕ ਕਮੇਟੀ ਜਿੰਨੇ ਵੀ ਵਲੰਟੀਅਰ ਵੀਰ ਨੇ ਸਾਰੇ ਵੀਰਾਂ ਦੇ ਵੱਡੇ ਸਹਿਯੋਗ ਹੈ ਸਾਡੇ ਵਿਸ਼ੇਸ਼ ਸਹਿਯੋਗੀ ਸੱਜਣ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਜੀ ਦੇ ਪਰਿਵਾਰ ਵੱਲੋਂ 31,000 ਰੁਪਈਏ ਦੇ ਜਿਹੜੇ ਵੱਡੇ ਮਾਇਆ ਦੇ ਗੱਫੇ ਪੁੱਜੇ ਸਵਰਗਵਾਸੀ ਸਰਦਾਰ ਔਰ ਸਰਜੀਤ ਸਿੰਘ ਜੀ ਮਾਸਟਰ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਕਹਿੰਦੇ 11,000 ਰੁਪਈਆ ਹੈ ਤੇ ਸਾਡੇ ਦਲੀਪ ਸਿੰਘ ਜੀ ਮੇਰੇ ਵੀਰੋ ਪਿੰਡਰ ਉਹਨਾਂ ਦੇ ਪਰਿਵਾਰ ਵੱਲੋਂ ਵੀ 11,000 ਰੁਪਈਆ ਜਿਹੜਾ ਅਗਰਾਹੀ ਬੁੱਝੀ ਹੈ ਤੇ ਸਾਡੇ ਹਰਬੰਸ ਸਿੰਘ ਜੀ ਦੇਰ ਉਹਨਾਂ ਦੇ ਪਰਿਵਾਰ ਵੱਲੋਂ ਕਹਿੰਦੇ 6,000 ਰੁਪਈਆ ਔਰ ਪੁੱਜੇ ਮੈਂ ਸਾਰੇ ਵੀਰਾਂ ਦੇ ਵੱਡੇ ਸਹਿਯੋਗ ਸਮੂਹ ਨਗਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਤੇ ਮੈਂ ਤੇ ਮੇਰਾ ਵੀਰ ਮਨਜੀਤ ਕਪੂਰਥਲੇ ਵਾਲਾ ਅਗਲੀ ਗੱਲ ਤੁਹਾਡੇ ਨਾਲ ਸਾਂਝੀ ਕਰੇਗਾ ਓਪਨਿੰਗ ਟੀਮਾਂ ਦੇ ਕੈਪਟਨ ਇੱਥੇ ਆਉਣ ਟਾਈਆਂ ਪੈਣ ਲੱਗੀਆਂ ਨੇ ਪਹਿਲਵਾਨ ਗੰਡਾ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਕਲੱਬ ਗੁਰਦਾਸਪੁਰ ਗੁਰੂ ਨਾਨਕ ਕਾਲਜ ਬਟਾਲਾ ਬਾਬਾ ਘੱਲੂਗਰਾ ਸਾਹਿਬ ਗੁਰਦਾਸਪੁਰ ਇਹ ਚਾਲੇ ਟੀਮਾਂ ਦੇ ਜਿਹੜੇ ਨੇ ਕੈਪਟਨ ਇੱਥੇ ਆਉਣ ਚੋਲਾ ਸਾਹਿਬ ਸੰਤ ਬਾਬਾ ਹਜਾਰਾ ਸਿੰਘ ਗੁਰਦਾਸਪੁਰ ਭਾਈ ਜੁਗਰਾਜ ਸਿੰਘ ਤੂਫਾਨ ਗੁਰਦਾਸਪੁਰ ਨਾਨਕਸਰ ਕਲੱਬ ਗੁਰਦਾਸਪੁਰ ਹੈਲੋ ਹੈਲੋ ਕਿੱਦਾਂ ਤਾਂ ਤੂੰ ਨਾ ਕਰੇ ਤੇ ਹੋਰ ਚੋਲਾ ਸਾਹਿਬ ਕੈਪਟਨ ਟੀਮ ਦਾ ਪਹੁੰਚੇ ਕਿੰਨੀ ਵਾਰੀ ਆਪਾਂ ਕਿਹਾ ਕਿ ਖੇਡਣਾ ਨਹੀਂ ਖੇਡਣਾ ਕਿੱਦਾਂ ਤਾਂ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਲੋਕ ਤੱਕਦੇ ਨੇ ਇਹ ਬੁਗਨਾਹ ਤੇਰੇ ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ ਸੋ ਅੱਜ ਦੇ ਇਸ ਨਗਰ ਦੇ ਵਿੱਚ ਲੱਗੀਆਂ ਨੇ ਰੌਣਕਾਂ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਔਰ ਦਾਨੀ ਸੱਜਣਾਂ ਦਾ ਸਮੂਹ ਗ੍ਰਾਮ ਪੰਚਾਇਤ ਇਹਨਾਂ ਦੇ ਵੀਰ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਰਿਣੀ ਹਾਂ 12ਵੇਂ ਸਾਲ ਦੇ ਵਿੱਚ ਪੁੱਜਿਆ ਕਬੱਡੀ ਕੱਪ ਦਰਸ਼ਕ ਵੀਰ ਬੈਠ ਕੇ ਇਹਨਾਂ ਦਾ ਮਾਣਦੇ ਨੇ ਮੁੱਖ ਮੰਚ ਸਜੇ ਦੇ ਜਿੰਨੀਆਂ ਵੀ ਇਸ ਨਗਰ ਦੀਆਂ ਸ਼ਖਸੀਅਤਾਂ ਨੇ ਇੱਕ ਇੱਕ ਕਦਮ ਸਿਰ ਮੱਥੇ 'ਤੇ ਫੁੱਲਾਂ ਵਰਗੀ ਹਾਜ਼ਰੀ ਸਵਾਮੀ ਸੋਭਾ ਆਨੰਦ ਜੀ ਨੂੰ ਸਮਰਪਿਤ 12ਵੇਂ ਸਾਲ ਦਾ ਖੇਡ ਕਬੱਡੀ ਆਓ ਖੇਡ ਮੈਦਾਨ ਦੀ ਗੱਲ ਕਰੀਏ ਵਿੱਚ ਫਿਰ ਸਾਰੇ ਦਰਸ਼ਕਾਂ ਦਾ ਆਪਾਂ ਹੌਸਲਾ ਵਧਾਈ ਵੀ ਅਤੇ ਸਾਰਿਆਂ ਜੀ ਐਵੇਂ ਆਖਾਂ ਕਿ ਮੇਰੇ ਸਤਿਕਾਰਯੋਗ ਵੱਡੇ ਵੀਰ ਸਰਬਜੀਤ ਸਿੰਘ ਜੀ ਪ੍ਰਾਚਾ ਸਾਹਿਬ ਜਿਨ੍ਹਾਂ ਦੀ ਬਦੌਲਤ ਜਿਵੇਂ ਅੱਜ 12 ਤਰੀਕ ਦੀ ਗੱਲ ਹੈ ਜ਼ਿਲ੍ਹੇ ਕਪੂਰਥਲੇ ਵਿੱਚ ਵੀ ਕਬੱਡੀ ਦੇ ਕਾਫੀ ਮੈਚ ਨੇ ਫਿਰ ਬਾਈ ਜੀ ਦੇ ਹੁਕਮ ਸੀ ਵੀ ਆਉਣਾ ਜ਼ਰੂਰ ਹੈ
सो मैं सारी नगर का और जिन्हें भी शख्सियत का टूरनामेंट प्रबंधक कमेटी का एक एक नाम जिहड़ा वो महाराज जी आप जानते हैं आप चलते हुए मैच में सारे धन्यवाद जरूर करा लाओ सिख सरदार गबरू इस समय पंजाबी वीरों कबड्डी पा के अपनी टीम के वास्ते सुंदर जहा अंक का वाधा करता हुआ अगली कबड्डी लाओ कि बिक्की होना का नाम चलता कि सोभे होना का और कि झस होना की गल चलती है लाओ खेड मैदान कबड्डी चार खिलाड़ी बिल्कुल तैयार ने कि रंगले पंजाब की सिफत सुनावा जिथे रब वर्गिया मावा धरती पंज दरिया की राणी जिसका शरबत वर्गा पानी ये गोरी चिट्टी है इनू मैली ना करना के मेरे पंजाब की मिट्टी है पंजाब की महबूब मां खेड कबड्डी और अगले मैच के दोनों टीम जल्द खेड में पुजा सो अगले मैच के दोनों टीम मुल्लांवाल ए और परथ की टीम सो टीम बेनती ओपन दीम भी बहुत वधिया खिलाड़ी साढ़े को पुजे ने कृपा करके 75 किलो की टीम बेनती है जो मेरे सत्कारयोग वीर जी मुख मंच स्टेज तो भी सद्दा पत्र देंदे ने कृपा करके चलते हुए मैच में ग्राउंड के स्टैंड पुजाओ आओ नाल फिर कहते बिके की कबड्डी है दूसरे पासे सिख सरदार गबरू लाओ डक पाउण की कोशिश करता पर पॉइंट समय बोली टीम के वास्ते बिका अपनी टीम के वास्ते एक अंक का होर वाधा करता हाँ जी मुल्लांवाल ए और भरथ की टीम मुल्लांवाल ए भरथ की टीम सो दोनों टीम बिना किसी देरी तो जल्द खेड मैदान पुजा लाओ अगली कबड्डी फिर दव की कबड्डी है लाओ लव ने कबड्डी पाई हुई चार खिलाड़ी बिल्कुल तैयार ने दो नंबर तो कोशिश चलती है डॉक्टर प्रताप सिंह जी भैणवियां वाले करेंगे फैसला ते नाल मेरे सत्कारयोग बब्बू बाजवा साहब उन्होंने नाल समुची सारी टीम मैं दोबारा फिर बेनती करा और आप धन्यवाद करिए इस नगर का बारहवें साल स्वामी शोभा नंद जी जी समर्पित जो कबड्डी कप है समूह ग्राम पंचायत नौजवान वीर दानी सज्जन एन एल वीर का बड़ा संयोग है लाओ गोरा इस समय कबड्डी पाँदा होया लाओ एक नंबर तो दो नंबर का धंधा माड़ा दो नंबर का बंदा वाला अख विच बैज वेता वाल तंग कर जाए अख विच बैज वेता वाल तंग कर जाए लाओ गोरा इस समय अंक अपनी टीम के वास्ते सुंदर जहा जोड़ता होया हाँ जी मुल्लांवाल ए और भरथ दी टीम बिना किसी देरी तो पुजन मुल्लांवाल ए और भरथ दी टीम सो सारी ग्राम पंचायत उन्होंने नाल साडे एन आर वीरां दा वड्डा संयोग है सो समय के दरम्यान आप सारे वीरां दा धन्नवाद जरूर करांगे और अगली कबड्डी लाओ पर खेड मैदान सजे पट उत्ते मार थापी लाओ मुंडे ने कबड्डी पा दित्ती है चार खिलाड़ी व्योधबंदी बने हुए केड़ा खिलाड़ी कोशिश करदा अंक लैण दी जी लाओ सामने पॉइंट ताबी अपनी टीम दे वास्ते सुंदर जिहा एक अंक का होर वाधा करता होया महान कबड्डी के खिलाड़ी पुजे ने दर्शक वीरां दा सब तो ज़्यादा धन्नवाद है क्योंकि बैठ के कबड्डी का आनंद माणते हैं सुंदर जी ग्राउंड है बेल्जियम धरती के जो कबड्डी के मैच होंगे जिवें पराटा साहब जी कनेडा के टोरंटो शहर की गल करते हैं इस तरह कबड्डी के पंजाब के मन्ने परमन्ने खिलाड़ी भी साढ़े को पुजे ने हाँ जी मुल्लांवाल ए और भरथ की टीम मुल्लांवाल ए और भरथ की टीम बिना किसी देरी तो जल्द खेलन पुजन हाफ समा हो सकता बाजवा साहब जी हाफ समा अद्धा समा अद्धे समय की जी गल है वो आप जरूर माइक ते करांगे लाओ सिख सरदार गबरू अगली कबड्डी जिते सिखी सांभी होए भाई जी अद्ध समा हो चुका जी हाफ समा थोड़ा आप जरूर सत्कार करिए और अफिशल साथी वीर का भी और साढ़े बहुत सत्कारयोग विशेष जिन्हों का बड़ा संयोग है स्वर्गीय सरदार गुरु बचन सिंह जी के परिवार के वलों 31,000 रुपये का संयोग है और स्वर्गीय सरदार मास्टर सुरजीत सिंह जी के परिवार के वलों 11,000 रुपये का संयोग है दलीप सिंह जी पिंडर परिवार के वलों 10,000 का बड़ा संयोग है और हरबंस सिंह जी जी के परिवार के वलों 6,000 यूथ क्लब प्रधान जसविंदर सिंह जी सरपंच निशान सिंह जी कुलविंदर सिंह जी सैकटरी साहब दविंदर सिंह जी साबा खजानची जी दलजीत सिंह जी बाऊ और समूह मैंबर पंचायत जिते साढ़े सरपंच साहब भगत सिंह जी रशपाल सिंह जी सबका सरपंच कुलदीप सिंह जी सरपंच और दविंदर सिंह जी फौजी नागरा संधु परिवार के वलों समूह पिंड के पतवंते सज्जन का भी बहुत बहुत धन्यवाद है गुरुद्वारा प्रबंधक कमेटी का भी बहुत बड़ा संयोग है हाँ जी साडा वीर जो इट्टा चक के दिखा लेंगे सो मेरे हिसाब के नाल लगभग जरा वेट 25 to 30 किलो तो ज़्यादा होना सो आप आए हुए वीर का भी सत्कार जरा आप जरूर करिए आओ दूसरे हाफ की कबड्डी
ਵੀ ਆਪਾਂ ਫਿਰ ਨਾਲ ਚੱਲੀਏ। ਮੇਰੇ ਹਿਸਾਬ ਨਾਲ ਤੇ ਸਮਾਂ ਬਾਜਵਾ ਸਾਹਿਬ ਜੀ ਦੇਖੋ ਪੂਰਾ ਹੋ ਗਿਆ, ਔਰ ਬੇਨਤੀ ਬਾਈ ਜੀ ਥੋੜ੍ਹਾ ਸਾਈਡ 'ਤੇ ਕਰੇ, ਤਾੜੀਆਂ ਪੰਜਾਬੀ ਵੀਰੋ ਮਾਰ ਦਿਓ ਸਿਕੰਬਰ ਦੇ ਨਾਂ 'ਤੇ, ਕਿਉਂਕਿ ਬੜੀ ਔਖੀ ਗੱਲ ਹੈ ਦੰਦਾਂ ਦੇ ਗਿਆ ਦੇ ਸਿਰ ਸਵਾਰ ਗਾ, ਜਿਵੇਂ ਅਕਸਰ ਪੰਜਾਬੀ ਵੀਰ ਦੱਸਦੇ ਨੇ। ਸੋ ਇਸ ਵੀਰ ਦਾ ਆਪਾਂ ਵੱਧ ਤੋਂ ਵੱਧ ਸਤਿਕਾਰ ਕਰੀਏ, ਜਿੰਨੇ ਵੀ ਮੇਰੇ ਸਤਿਕਾਰਯੋਗ ਵੀਰ ਨੇ। ਆਓ ਦੂਸਰੇ ਹਾਫ ਦੀ ਕਬੱਡੀ ਦੇ ਨਾਲ ਜੁੜੀਏ। ਸਿੱਖ ਸਰਦਾਰ ਗੱਭਰੂ ਇੱਕਦਮ ਕਹਿੰਦੇ ਵੀ ਕਬੱਡੀ ਪਾਉਣ ਦੇ ਵਾਸਤੇ ਲਓ ਅੱਗੇ ਵੱਧਦਾ ਹੋਇਆ ਬਿੱਕਾ, ਨਾਲ ਕਹਿੰਦੇ ਲਵ ਫਿਰ ਝੱਸ ਦੀ ਗੱਲ ਚੱਲਦੀ ਖੇਡ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਕਬੱਡੀ ਪਾਉਣ ਦੇ ਵਾਸਤੇ ਕਿ ਪੰਜ ਪੀਰ ਪੰਜ ਦਰਿਆ, ਇੱਥੇ ਦਸਾਂ ਗੁਰੂਆਂ ਦੀ ਧਰਤੀ ਹੈ ਪੰਜਾਬ, ਸਾਡਾ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਲਹੂ ਪੰਜਾਬੀਆਂ ਦਾ। ਇੱਕ ਪਾਸੇ ਬਿੱਕਾ ਤੇ ਦੂਸਰੇ ਪਾਸੇ ਕਹਿੰਦੇ ਵੀ ਟੋਨੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਸਿੱਖ ਸਰਦਾਰ ਗੱਭਰੂ ਆਪਣੀ ਟੀਮ ਦੇ ਵਾਸਤੇ ਲਓ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਮੁੱਲਾਂਵਾਲਾ ਏ ਔਰ ਭਰਥ ਦੀ ਟੀਮ, ਮੁੱਲਾਂਵਾਲਾ ਏ ਔਰ ਭਰਥ ਦੀ ਟੀਮ ਬਿਨਾਂ ਕਿਸੇ ਦੇਰੀ ਤੋਂ ਪੁੱਜਾਣ ਗੋਲੂ ਅਗਲੀ ਕਬੱਡੀ। ਲਓ ਫਿਰ ਖੇਡ ਮੈਦਾਨ ਵਿੱਚ ਪਾਉਣ ਦੇ ਵਾਸਤੇ ਵੱਧ, ਲਓ ਚਾਰ ਨੰਬਰ ਤੋਂ ਕੋਸ਼ਿਸ਼ ਸਿੱਖ ਸਰਦਾਰ ਗੱਭਰੂ, ਪਰ ਪੁਆਇੰਟ ਇਸ ਸਮੇਂ ਲਓ ਗੋਲੂ ਆਪਣੀ ਟੀਮ ਦੇ ਵਾਸਤੇ ਸੁੰਦਰ ਅੰਕ ਦਾ ਵਾਧਾ ਕਰਦਾ ਹੋਇਆ। ਸੋ ਮੈਂ ਬੇਨਤੀ ਕਰਾਂ ਭਰਥ ਦੀ ਟੀਮ ਔਰ ਮੁੱਲਾਂਵਾਲਾ ਏ ਦੋਵੇਂ ਟੀਮਾਂ ਜਲਦ ਪੁੱਜਣ। ਸਾਡੇ ਜਿੰਨੇ ਵੀ ਸਤਿਕਾਰਯੋਗ ਵੀਰ ਨੇ, ਟੈਂਟ ਵਾਲੇ ਵੀਰਾਂ ਦਾ ਵੀ ਬਹੁਤ ਸੰਯੋਗ ਹੈ, ਲਾਈਟਾਂ ਵਾਲਿਆਂ ਦਾ ਖਾਸ ਪ੍ਰਬੰਧ ਹੁੰਦਾ ਜਦੋਂ ਬਠਿੰਡੇ ਦੀ ਗੱਲ ਹੁੰਦੀ, ਚਾਹੇ ਮਾਝਾ ਚਾਹੇ ਦਬਾਬਾ ਹੋਵੇ, ਅਕਸਰ ਹਨੇਰਾ ਪੈਣਾ ਸ਼ੁਰੂ ਹੁੰਦਾ ਕਿਉਂਕਿ ਮੌਸਮ ਜਿਹੜਾ ਉਹ ਤਬਦੀਲ ਹੋ ਚੁੱਕਾ, ਠੰਡ ਦਾ ਮੌਸਮ ਹੈ। ਮੈਂ ਆਪਣੇ ਲਾਈਟਾਂ ਵਾਲੇ ਵੀਰ ਦਾ ਵੀ ਤਰਿਣੀ ਹਾਂ। ਲਓ ਗੋਰਾ ਅਗਲੀ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਗੋਰੇ ਦੀ ਕਬੱਡੀ ਹੈ, ਇਹ ਹੈ ਰੰਗਲਾ ਪੰਜਾਬ ਸਾਡਾ, ਪੈਦਾ ਹੁੰਦੇ ਨੇ ਸੂਰ ਵਿੱਚ ਹੀ ਜਿੱਥੇ ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸਦੇ, ਸੌਂਗ ਹੈ ਕੰਡਿਆਂ ਤੇ ਮਰੀਜ਼ ਜਿੱਥੇ ਜਿੱਥੋਂ ਦੇ ਲੋਕ ਅਣਖਲੀ ਮਰ ਜਾਂਦੇ। ਮੈਂ ਕੋ ਸੋਹਣੀ ਹੈ ਸੋਹਣੀ ਗੁਲਾਬ ਦੀ ਜੀ, ਕਿ ਵੱਡੇ ਵੱਡੇ ਧਾਵੀਆਂ ਦੇ ਜਿੱਥੋਂ ਦੇ ਨੇ ਮੂੰਹ ਮੁੜ ਗਏ, ਇਹ ਧਰਤੀ ਉਸ ਰੰਗਲੇ ਪੰਜਾਬ ਦੀ ਜੀ, ਇਹ ਧਰਤੀ ਉਸ ਰੰਗਲੇ ਪੰਜਾਬ ਦੀ ਜੀ। ਮੇਰੇ ਉਸਤਾਦ ਸਾਹਿਬ ਜਨਾਬ ਮੱਖਣ ਅਲੀ ਸਾਹਿਬ ਜੀ ਹੁਣ ਦਾ ਮੈਂ ਰਿਣੀ ਹਾਂ, ਜੋ ਅਮੈਰੀਕਾ ਦੀ ਧਰਤੀ 'ਤੇ ਪੰਜਾਬੀ ਬੋਲ ਬੋਲਦੇ ਨੇ। ਸੋ ਪਹਿਲੀ ਵਾਰ ਇਸ ਏਰੀਏ ਦੇ ਦਰਸ਼ਨ ਹੋਏ ਆ, ਸੋ ਮੈਂ ਸਾਰੇ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਅਤਿ ਧੰਨਵਾਦੀ ਹਾਂ। ਲਓ ਅਗਲੀ ਕਬੱਡੀ ਲਵ, ਇਸ ਸਮੇਂ ਲਵ ਦੀ ਕਬੱਡੀ ਹੈ, ਅਤੇ ਦੂਸਰੇ ਪਾਸੇ ਲਓ ਅੰਕ ਆਪਣੀ ਟੀਮ ਵਾਸਤੇ ਸੁੰਦਰ ਜਿਹਾ ਜੁੜਦਾ ਹੋਇਆ। ਹਾਂਜੀ, ਮੁੱਲਾਂਵਾਲਾ ਏ ਔਰ ਭਰਥ ਦੀ ਟੀਮ, ਮੁੱਲਾਂਵਾਲਾ ਏ ਔਰ ਭਰਥ ਦੀ ਟੀਮ ਬਿਨਾਂ ਕਿਸੇ ਦੇਰੀ ਤੋਂ ਜਲਦ ਖੇਡ ਮੇਰੇ ਪੁੱਜ ਜਾਵੇ। ਲਓ ਸਾਹਮਣੇ ਗੋਪੀ ਹੁਣਾਂ ਦੀ ਚੈਨ ਦੀ ਗੱਲ ਚੱਲਦੀ ਹੈ, ਇਸ ਸਮੇਂ ਗੱਭਰੂ ਨੂੰ ਕੌਣ ਡੱਕਦਾ ਕਿ ਵੀਹ ਮਾਂ ਟੱਪਿਆ ਇੱਕ ਮਾਂ ਸਾਲ ਹੋ ਗਿਆ, ਕਦ ਕਾਠ ਮੁੰਡੇ ਦਾ ਕਮਾਲ ਹੋ ਗਿਆ, ਚੜ ਗਈ ਅੱਥਰੀ ਜਵਾਨੀ ਜੜ ਤੇ, ਮੁੰਡਾ ਪਾਉਂਦਾ ਇੱਕ ਵੱਡੀ ਥਾਪੀ ਤੇ ਮੈਂ ਕੁਬਟੂ। ਚੋਲਾ ਸਾਹਿਬ, ਕੋਈ ਵੀ ਖਿਡਾਰੀ ਸਾਡੇ ਤੱਕ ਨਹੀਂ ਪਹੁੰਚਿਆ ਅਜੇ ਤੱਕ, ਤੇ ਅਸੀਂ ਉਹਨਾਂ ਦਾ ਟੀਮ ਜਿਹੜੀ ਆ ਉਹ ਟਾਈਆਂ ਵਿੱਚ ਨਹੀਂ ਪਾਉਣੀ। ਹਾਂਜੀ, ਬੜੀ ਮਿਹਰਬਾਨੀ ਸਾਡੇ ਸੈਕਟਰੀ ਸਾਹਿਬ ਜੀ ਆਪਣੇ ਬਾਰੇ ਮਾਈਕ ਤੋਂ ਦੇਸ਼ਾਂ ਨਿਰਦੇਸ਼ ਕਰਦੇ ਨੇ। ਚੋਲਾ ਸਾਹਿਬ ਦੀ ਟੀਮ ਦੇ ਜੇਕਰ ਖਿਡਾਰੀ ਪੁੱਜੇ ਨੇ, ਉਹ ਕਿਰਪਾ ਕਰਕੇ ਸੈਕਟਰੀ ਸਾਹਿਬ ਜੀ ਉਹਨਾਂ ਦੇ ਨਾਲ ਮੇਰੇ ਵੱਡੇ ਵੀਰ ਨਾਲ ਦਿਸ਼ਾ ਨਿਰਦੇਸ਼ ਕਰ ਲੈਣ। ਸਰਬੀਰ ਸਿੰਘ ਜੀ ਪ੍ਰਾਚਾਰ ਸਾਹਿਬ ਉਹਨਾਂ ਦੇ ਨਾਲ ਮੇਰੇ ਸਾਥੀ ਕਮੈਂਟਰ ਜੋ ਪਹਿਲਾਂ ਵੀ ਹਾਜ਼ਰੀ ਦੇ ਕੇ ਗਏ ਨੇ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਸੋ ਮੈਂ ਉਹਨਾਂ ਦਾ ਵੀ ਰਿਣੀ ਹਾਂ। ਲਾਓ ਖੇਡ ਮੈਦਾਨ 'ਚ ਕਬੱਡੀ ਲੰਮੀ ਪਾਜ ਹੈ, ਅਤੇ ਪੁਆਇੰਟ ਇਸ ਸਮੇਂ ਲਾਓ ਅੰਕ ਆਪਣੀ ਟੀਮ ਵਾਸਤੇ ਸੁੰਦਰ ਜਿਹਾ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਖਿਡਾਰੀ। ਗੋਲੂ ਪਾ ਵੀ ਕਬੱਡੀ, ਲਾਓ ਗੋਲੂ ਦੀ ਕਬੱਡੀ ਬਾਗੜੀਆਂ ਪਿੰਡ ਤੋਂ ਇੱਕ ਸਾਡੇ ਭਾਈ ਸਾਹਿਬ ਫੌਜੀ ਸਾਹਿਬ ਦੋਨੇ ਟੀਮਾਂ ਨੂੰ 500 ਰੁਪਇਆ ਦੇ ਕੇ ਗਏ ਨੇ, ਅਸੀਂ ਕਲੱਬ ਵੱਲੋਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਪਾਗੜੀਆਂ ਤੋਂ ਫੌਜੀ ਸਾਹਿਬ, ਹਾਂਜੀ ਦੋਨਾਂ ਟੀਮਾਂ ਦੇ ਵਾਸਤੇ ਫੌਜੀ ਸਾਹਿਬ ਹੁਣਾਂ ਨੇ 500 ਰੁਪਇਆ ਦਿੱਤਾ ਹੈ। ਸੈਕਟਰੀ ਸਾਹਿਬ ਜੀ ਹੁਣਾਂ ਨੇ ਉਹਨਾਂ ਦਾ ਸਤਿਕਾਰ ਕੀਤਾ ਜੀ, ਅਨੁਦਾਨੀ ਸੱਜਣਾ ਦਾ। ਔਰ ਬਾਬੂ ਬਾਜਵਾ ਸਾਹਿਬ ਜੀ ਜਿਹੜੀ ਵਿਸਲ ਹੈ ਪੰਜਾਬ ਦੇ, ਜਿਵੇਂ ਮੈਂ ਪਹਿਲਾਂ ਦੱਸਿਆ ਗੁਰਦਾਸਪੁਰ ਹੋਵੇ ਚਾਹੇ ਮਾਝਾ ਚਾਹੇ ਦਬਾਬਾ, ਵੱਡੇ ਵੱਡੇ ਕੱਪਾਂ ਦੇ ਵਿੱਚ ਬਾਈ ਡਾਕਟਰ ਪ੍ਰਤਾਪ ਸਿੰਘ ਜੀ ਹੁਣਾਂ ਦਾ ਵੀ ਰਿਣੀ ਹਾਂ। ਲਾਓ ਸਾਹਮਣੇ ਸਿੱਖ ਸਰਦਾਰ ਗੱਭਰੂ ਬਿੱਕਾ ਪਾਉਣ ਦੇ ਵਾਸਤੇ, ਗੱਜ ਚੌੜੀ ਛਾਤੀ ਹੈ ਇਸ ਸਮੇਂ ਇਸ ਗੱਭਰੂ ਦੀ, ਅਤੇ ਦੂਸਰੇ ਪਾਸੇ ਲਓ ਪੰਜਾਬੀ ਵੀਰੋ ਬਿਲਕੁਲ ਚੌਥੇ ਨੰਬਰ ਦੀ ਗੱਲ, ਫਿਰ 3 ਨੰਬਰ ਅਤੇ 2 ਨੰਬਰ, 1 2 3 ਅਸੀਂ 4 ਹਾਂ ਭਰਾ, ਕਿ ਜਿਹੜਾ ਚੰਗਾ ਲੱਗਦਾ। ਹੈਲੋ 75 ਕਿਲੋ ਮੁੱਲਾਂ ਵਾਲੇ ਵਰਸੇ ਭਰਥ, ਜਲਦੀ ਤੋਂ ਜਲਦੀ ਗਰਾਊਂਡ 'ਚ ਪਹੁੰਚਣ ਮੁੱਲਾਂ ਵਾਲੇ ਵਰਸੇ ਭਰਥ, ਜਲਦੀ ਤੋਂ ਜਲਦੀ ਦੋਨੋਂ ਟੀਮਾਂ ਗਰਾਊਂਡ 'ਚ ਪਹੁੰਚਣ। ਟਾਈਆਂ ਪਾਉਣ ਲੱਗਿਆਂ ਓਪਨ ਦੀਆਂ, ਸਾਰੇ ਟੀਮਾਂ ਦੇ ਜਿਹੜੇ ਕੈਪਟਨ ਨੇ ਸਟੇਜ 'ਤੇ ਪਹੁੰਚਣ। ਹਾਂਜੀ, ਬੜੀ ਮਿਹਰਬਾਨੀ ਜੀ, ਜਿਹੜੀਆਂ ਓਪਨ ਦੀਆਂ ਟਾਈਆਂ ਨੇ ਉਹ ਪੈਣ ਲੱਗੀਆਂ, ਕਿਰਪਾ ਕਰਕੇ ਓਪਨ ਦਾ ਇੱਕ ਇੱਕ ਪਲੇਅਰ ਜਿਹੜਾ
ਉਹ ਮੁੱਖ ਮਸਤੀ ਦੇ ਲਾਗੇ ਪੁੱਜ ਜਾਣ ਕਿਉਂਕਿ ਮੇਰੇ ਵੱਡੇ ਵੀਰ ਜੀ ਨੇ ਦੱਸਿਆ ਵੀ ਟਾਈਆਂ ਜਿਹੜੀਆਂ ਇੱਕ ਦੋ ਮਿੰਟ ਦੇ ਦਰਮਿਆਨ ਪੈ ਜਾਂਦੀਆਂ ਨੇ ਲਾਓ ਦੂਸਰੇ ਪਾਸੇ ਲੱਕ ਨੂੰ ਘਮੇਟਾ ਪਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਗੋਪੀ ਪੁਆਇੰਟ ਇਸ ਸਮੇਂ ਸਿੱਖ ਸਰਦਾਰ ਗੁਰੂ ਅਮਨਾ ਆਪਣੀ ਟੀਮ ਦੇ ਵਾਸਤੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਹਾਂਜੀ ਜੀ ਸਰ ਆ ਸੇਵਾਦਾਰ ਜਿਹੜੇ ਲੰਗਰ ਵਾਲਿਆਂ ਨੇ ਇਹਨਾਂ ਨੂੰ ਮੁੰਡਿਆਂ ਨੂੰ ਕਿਹਾ ਕਿ ਜਾ ਕੇ ਲੰਗਰ ਲਿਆ ਕੇ ਛਕਾਉਣ ਮੁੰਡੇ ਆ ਜਿਹੜੇ ਨੌਜਵਾਨ ਨੇ ਸੇਵਾ ਕਰਨ ਲੰਗਰ ਦੀ ਹਾਂਜੀ ਮੇਰੇ ਸਤਿਕਾਰਯੋਗ ਸੇਵਾਦਾਰਾਂ ਵੀਰਾਂ ਨੂੰ ਬੇਨਤੀ ਹੈ ਕਿ ਸੰਗਤ ਦੇ ਵਾਸਤੇ ਦਰਸ਼ਕਾਂ ਦੇ ਵਾਸਤੇ ਜਿਹੜਾ ਗੁਰੂ ਘਰ ਤੋਂ ਪ੍ਰਸ਼ਾਦਾ ਤਿਆਰ ਪੁੱਜਿਆ ਉਹ ਕਿਰਪਾ ਕਰਕੇ ਸੇਵਾ ਆਪਣੀ ਸਾਂਭ ਲੈਣ ਤੇ ਲਾਓ ਲਵ ਅਗਲੀ ਕਬੱਡੀ ਇਸ ਸਮੇਂ ਪਾਉਣ ਦੇ ਵਾਸਤੇ ਕਿ ਵੱਧ ਕਿ ਚੰਡੇ ਨਿਕਲੇ ਕੂਚ ਦਾ ਹੁਕਮ ਹੋਇਆ ਚੜੇ ਸੂਰਮੇ ਸਿੰਘ ਦਲੇਰ ਮੀਆਂ ਚੜੇ ਪੁੱਤ ਸਰਦਾਰਾਂ ਦੇ ਸ਼ਹਿਲ ਵਾਕੇ ਜਿਵੇਂ ਵੇਲਿਓ ਨਿਕਲਦੇ ਸ਼ੇਰ ਮੀਆਂ ਜਿਵੇਂ ਵੇਲਿਓ ਨਿਕਲਦੇ ਸ਼ੇਰ ਮੀਆਂ ਲਵ ਆਪਣੀ ਟੀਮ ਦੇ ਵਾਸਤੇ ਲਓ ਸੁੰਦਰ ਅੰਕ ਦਾ ਵਾਧਾ ਕਰਦਾ ਹੋਇਆ ਮੁੱਲਾ ਵਾਲਾ ਏ ਔਰ ਭਰਥ ਦੀ ਟੀਮ ਜਲਦ ਖੇਡ ਮੈਨੂੰ ਪੁੱਜਾਵੇ ਲਓ ਗੋਲੂ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੱਗੇ ਵੱਧ ਗੋਲੂ ਥੋੜਾ ਚੁੱਕਿਆ ਚੁੱਕਿਆ ਇਸ ਕਰਕੇ ਨੀ ਵੀ ਉਹ ਚੌਹਾਂ ਜਾਫੀਆਂ ਤੋਂ ਨੀ ਮੰਗਦਾ ਚੁੱਕਿਆ ਇਸ ਕਰਕੇ ਵੀ ਜਾਫੀ ਕੋਈ ਲੱਤੀ ਨਾ ਪਵੇ ਤੇ ਪਰ ਪੁਆਇੰਟ ਇਸ ਸਮੇਂ ਗੋਲੂ ਆਪਣੀ ਟੀਮ ਦੇ ਵਾਸਤੇ ਲਓ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਔਰ ਅਗਲੀਆਂ ਟੀਮਾਂ ਮੁੱਲਾ ਵਾਲਾ ਏ ਤੇ ਨਾਲ ਹੀ ਟੀਮ ਭਰਥ ਦੀ ਪੁੱਜਾਵੇ ਸਾਡੇ ਸਤਿਕਾਰਯੋਗ ਸਾਉਂਡ ਵਾਲੇ ਵੀਰ ਦਾ ਮੈਂ ਰਿਣੀ ਹਾਂ ਜੋ ਸਾਡੇ ਵਰਗੇ ਨਿਮਾਣੇ ਜੇ ਕਮੈਂਟਰਾਂ ਦੀ ਬਾਈ ਦਰਸ਼ਕਾਂ ਤੱਕ ਪੁੱਜਦੀ ਹੈ ਸੋ ਸਾਉਂਡ ਵਾਲੇ ਵੀਰ ਦਾ ਵੀ ਬਹੁਤ ਵੱਡਾ ਬਸੰਜੋਗ ਹੈ ਲਓ ਉੱਖੜਦੇ ਨੇ ਪੈਰ ਤੇ ਪੁਆਇੰਟ ਛੇਰੂ ਪੁਆਇੰਟ ਲਾਈਟਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਲਾਈਟ ਸਟੇਜ ਤੇ ਆਪਣਾ ਇੰਤਜ਼ਾਮ ਕਰ ਲਓ ਬਾਅਦ ਚ ਫਿਰ ਹਨੇਰੇ ਔਖਾ ਹੋ ਜਾਣਾ ਇਹ ਕੰਮ ਹਾਂਜੀ ਲਾਈਟਾਂ ਵਾਲੇ ਵੀਰ ਨੂੰ ਬਾਈ ਬੇਨਤੀ ਲਾਈਟਾਂ ਚੈੱਕ ਵੀ ਕਰ ਲਓ ਤੇ ਜਿਵੇਂ ਬਾਈ ਜੀ ਨੇ ਦੱਸਿਆ ਕਿਰਪਾ ਕਰਕੇ ਸਟੇਜ ਦੇ ਲਾਗੇ ਆਪਣਾ ਸੰਪਰਕ ਵਿੱਚ ਕਰ ਲੈਣ ਲਾਓ ਵਾਹ ਇੱਕ ਪਾਸੇ ਉੱਖੜਦੇ ਨੇ ਪੈਰ ਕਿ ਛੱਡਦੇ ਛੁੱਟਿਆ ਕਰਨੀ ਤੂਰੀ ਸ਼ਰਾਬੀਆਂ ਦੀ ਆਓ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ ਆਓ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ ਨਿਰਮਤਾ ਨਾ ਬਾਈ ਖੇਡਣਾ ਕਿਉਂਕਿ ਰੂਲ ਹੈ ਕਬੱਡੀ ਦੇ ਨਿਯਮ ਹੈ ਪਿਆਰ ਦੀ ਖੇਡ ਆਪਾਂ ਦਰਸ਼ਕਾਂ ਨੂੰ ਦਿਖਾਉਣੀ ਹੈ ਲਾਓ ਸਿੱਖ ਸਰਦਾਰ ਗੱਭਰੂ ਅਗਲੀ ਕਬੱਡੀ ਪਾਉਂਦਾ ਹੋਇਆ ਖੇਡਦਾਰ ਵਿੱਚ ਹਾਂਜੀ ਭਰਥ ਦੀ ਟੀਮ ਤੇ ਨਾਲ ਹੀ ਮੁੱਲਾ ਵਾਲਾ ਏ ਮੈਚ ਬਿਲਕੁਲ ਸਮਾਪਤ ਪੱਲਾਂ ਵੱਲ ਹੈ ਸੋ ਬੇਨਤੀ ਬਾਈ ਜੀ ਭਰਥ ਦੀ ਟੀਮ ਤੇ ਮੁੱਲਾ ਵਾਲਾ ਏ ਦੋਨੇ ਟੀਮਾਂ ਜਲਦ ਖੇਡਣ ਪੁੱਜਣ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਦਵਿੰਦਰ ਸਿੰਘ ਜੀ ਹੁਣੇ ਆਪਣੇ ਮੁੱਖ ਮਹਿਮਾਨ ਤੋਂ ਕਹਿੰਦੇ ਬਈ ਦਿਸ਼ਾ ਨਿਰਦੇਸ਼ ਕਰਦੇ ਨੇ ਵੀ ਕਿਰਪਾ ਕਰਕੇ ਭਰਥ ਦੀ ਟੀਮ ਤੇ ਮੁੱਲਾ ਵਾਲਾ ਇਹ ਦੋਨੇ ਟੀਮਾਂ ਜਲਦ ਪੁੱਜਣ ਕਿਉਂਕਿ ਸਾਡੇ ਦਰਮਿਆਨ ਇੱਕ ਦੋ ਮਿੰਟ ਜਿਵੇਂ ਬਾਈ ਜੀ ਸਟੇਜ ਤੋਂ ਦੱਸਦੇ ਨੇ ਟਾਈਆਂ ਪੈਣਗੀਆਂ ਫਿਰ ਦੋਨੇ ਦੇ 73 ਖਿਡਾਰੀ ਖੇਡਣਗੇ ਕੋਈ ਖਿਡਾਰੀ ਦੁਬਈ ਦੇ ਸ਼ਾਰਜਾ ਕੱਪ ਵਿੱਚ ਖੇਡਦਾ ਕੋਈ ਬੈਲਜੀਅਮ ਔਰ ਕੋਈ ਜਰਮਨ ਕਿ ਹੌਲੈਂਡ ਦੀ ਧਰਤੀ ਤੇ ਖੇਡਦੇ ਹੈ ਸੋ ਸਾਡੇ ਦਰਮਿਆਨ ਸਾਰੇ ਖਿਡਾਰੀ ਆਪਾਂ ਦਰਸ਼ਕਾਂ ਨਾਲ ਰੂਬਰੂ ਕਰਾਂਗੇ ਹਾਂਜੀ ਭਰਥ ਦੀ ਟੀਮ ਤੇ ਮੁੱਲਾ ਵਾਲਾ ਇਹ ਭਰਥ ਦੀ ਟੀਮ ਔਰ ਮੁੱਲਾ ਵਾਲਾ ਇਹ ਮਾਈਕ ਮੁੱਖ ਮੰਚ ਸਟੇਜ ਦੇ ਹਵਾਲੇ ਦੋ ਲਫ਼ਜ਼ ਆਪਣੇ ਮੁੱਖ ਮੰਚ ਤੋਂ ਕਰਨਗੇ ਸੋ ਟੀਮਾਂ ਨੂੰ ਵੀ ਵਾਹ ਵਾਹ ਦਿੱਤਾ ਜਾਵੇ ਓਪਨ ਦੀਆਂ ਟੀਮਾਂ ਨੂੰ ਹਾਂਜੀ ਬੇਨਤੀ ਹੈ ਕਿ ਮੁੱਲਾ ਵਾਲਾ ਇਹ ਔਰ ਭਰਥ ਦੀ ਟੀਮ ਕਿਉਂਕਿ ਗਰਾਊਂਡ ਖਾਲੀ ਮੇਰੇ ਬਾਈ ਜੀ ਵੱਡੇ ਵੀਰ ਜੀ ਨੇ ਆਪਣੇ ਵਾਲੇ ਮਾਈਕ ਤੋਂ ਵੀ ਦਿਸ਼ਾ ਨਿਰਦੇਸ਼ ਕੀਤੀ ਸੀ ਵੀ ਚੱਲਦੇ ਹੋਏ ਮੈਚ ਵਿੱਚ ਟੀਮਾਂ ਪੁੱਜਾਂ ਪਰ ਹੁਣ ਵੀ ਨਹੀਂ ਟੀਮਾਂ ਪੁੱਜਦੀਆਂ ਹੋ ਸਕਦਾ ਮਜਬੂਰਨ ਬਾਅਦ ਵਿੱਚ ਕੋਈ ਟੀਮ ਕੱਟਣੀ ਨਾ ਪਵੇ ਸੋ ਖਿਡਾਰੀ ਵੀਰੋ ਬੇਨਤੀ ਗਰਾਊਂਡ ਖਾਲੀ ਹੈ ਮੁੱਲਾ ਵਾਲਾ ਇਹ ਔਰ ਭਰਥ ਦੀ ਟੀਮ ਹੈਲੋ ਵੀਰੇ ਆਹ ਦੋਨੇ ਟੀਮਾਂ ਦਾ ਇੱਕ ਇੱਕ ਪਲੇਅਰ ਆ ਕੇ ਨਾਮ ਲੈ ਜੇ ਆਪਣੇ ਦੋਨੇ ਟੀਮਾਂ ਦਾ ਹਾਂਜੀ ਬੇਨਤੀ ਬਾਈ ਜੀ ਦੋਨੇ ਟੀਮਾਂ ਪੁੱਜਾਂ ਮੁੱਲਾ ਵਾਲਾ ਏ ਔਰ ਭਰਥ ਦੀ ਟੀਮ ਵਾਹਿਗੁਰੂ ਅਕੈਡਮੀ ਗੁਰਦਾਸਪੁਰ ਦੇ ਅੰਕ ਨੇ 23.5 ਔਰ
ਪੁਰਾਣੀਆਂ ਬਾਗੜੀਆਂ ਦੇ ਅੰਕ ਨੇ 11 ਇਸ ਮੈਚ ਦੇ ਵਿੱਚ ਵਾਹਿਗੁਰੂ ਅਕੈਡਮੀ ਗੁਰਦਾਸਪੁਰ ਦੀ ਟੀਮ ਜਿੱਤੂ ਹੈ ਹਾਂਜੀ ਬਾਈ ਜੀ ਓਪਨ ਦੇ ਇੱਕ ਖਿਡਾਰੀ ਮੁੱਖ ਮੰਚ ਤੇ ਦੇ ਪੁੱਜੋ ਬੜੀ ਮਿਹਰਬਾਨੀ ਓਪਨ ਦੀ ਤੇ ਨਾਲ ਮੈਂ ਬੇਨਤੀ ਕਰਾਂ ਮੁੱਲਾਂਵਾਲ ਏ ਔਰ ਪਰਥ ਦੀ ਟੀਮ ਹਾਂਜੀ ਪਰਥ ਦੀ ਟੀਮ ਬਹੁਤ ਜਗਤ ਨੂੰ ਲੈਣਾ ਇਹ ਤਾਂ ਮੁੰਡੇ ਹੋਰ ਦਾ ਨਾਲ ਇਹਨੂੰ ਲੈਣਾ ਨਾਲ ਉਹ ਸੋਨੂੰ ਨਾ ਨੂੰ ਲੈ ਪਹਿਲੀ ਰੇਡ ਕਹਿੰਦੇ ਹਿੰਦਾ ਪਾਉਂਦਾ ਕਿਹੜੀ ਅਫਗਾਨੇ ਵਾਲਾ ਨੌਜਵਾਨ ਮੇਰੀ ਵੀਰੇ ਮੁੱਲਾਂਵਾਲ ਵੱਲੋਂ ਗੋਰਿਆ ਲੰਗਰ ਵੱਲੋਂ ਲਾਓ ਯਾਰ ਲਾਓ ਲਾ ਕੇ ਲੰਗਰ ਛਕਾਓਗੇ ਇਹਨੂੰ ਮੁੱਲਾਂਵਾਲ ਏ ਦੇ ਲਈ ਪਹਿਲਾ ਡੇਢ ਅੰਕ ਜਿਹੜਾ ਕਹਿੰਦੇ ਹਿੰਦੇ ਕਿਹੜੀ ਅਫਗਾਨੇ ਵਾਲੇ ਨੇ ਜੋੜ ਦਿੱਤਾ ਹੈ ਆ ਮੁੰਡਾ ਕਹਿੰਦਾ ਘੋੜਾ ਪੈਂਦੇ ਨੌਜਵਾਨ ਦਾ ਸਾਹ ਵੱਧ ਪੈਂਦੇ ਤੇ ਘੋੜਾ ਦਾ ਵਾ ਮੇਰੇ ਵੀਰਿਓ ਲਓ ਇੱਕ ਪਾਸੇ ਕਹਿੰਦੇ ਇਸੇ ਨਗਰ ਦਾ ਇਹ ਮੇਰੇ ਵੀਰਿਓ ਜੀਤ ਹੈ ਜਿਹਨੇ ਤਗੜਾ ਜਫਾ ਲਾਇਆ ਮੁੱਲਾਂਵਾਲ ਵਾਲਾ ਜੀਤ ਕਿ ਕੀਲ ਕੇ ਪਟਾਰੀ ਵਿੱਚ ਪਾ ਲਿਆ ਤਵੀਤਾਂ ਵਾਲਿਆ ਅੱਜ ਕੱਲ੍ਹ ਮਿਲਦੇ ਨੇ ਤਗੜਾ ਜਫਾ ਲਾਇਆ ਫਿਰ ਮੈਦਾਨ ਦੇ ਵਿੱਚ ਅਗਲੀ ਰੇਡ ਪਾਪੀ ਨੌਜਵਾਨਾਂ ਗੋਬਿੰਦ ਨਾਮ ਹੈ ਇਸ ਮੁੰਡੇ ਦਾ ਮੇਰੇ ਵੀਰਿਓ ਲਾਪੀ ਸਾਡੇ ਵੀਰ ਜੀਤ ਦਾ ਵੱਡਾ ਵੀਰ ਫੌਜੀ ਵੱਡਾ ਮਾਣ ਕਰਦਾ 100 ਰੁਪਏ ਇਸ ਵੀਰ ਦੇ ਲਈ ਲਾਪੀ ਅਫੀਸਲ ਵੀਰ ਆ ਪੈਸੇ ਫੜਿਓ ਜੀਤ ਦੇ ਕਿ ਵੱਡੇ ਮਾਣ ਜਿਹੜੇ ਵੱਡੇ ਪਿਆਰ ਦਿੱਤੇ ਜਾ ਰਹੇ ਨੇ ਕਬੱਡੀ ਨੂੰ ਲਾਪੀ ਪਾ ਨੌਜਵਾਨਾਂ ਸ਼ੇਰਾ ਨਾ ਹੈ ਮੁੰਡੇ ਦਾ ਤੇ ਭਰਥ ਪਿੰਡ ਹੈ ਮੇਰੇ ਵੀਰਿਓ ਜਿੱਥੋਂ ਦਾ ਗਿਣਤੀ ਕਹਿੰਦੇ ਭਰਥ ਮਡੋਲੇ ਵਾਲਾ ਕਬੱਡੀ ਦਾ ਸੋਹਣਾ ਖਿਡਾਰੀ ਹੈ ਲਾਪੀ ਪਾ ਨੌਜਵਾਨਾਂ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਲਓ ਵੇਖਾਂਗੇ ਸ਼ੇਰਾ ਅਗਲੀ ਰੇਡ ਪਾਉਂਦਾ ਭਰਥ ਵਾਲਾ ਬਹੁਤੀ ਬਣੀ ਹੋਈ ਸੋਹਣੀ ਚੈਨ ਹੈ ਲਓ ਇੱਕ ਪਾਸੇ ਰੇਡਰ ਤੇ ਦੂਜੇ ਪਾਸੇ ਟੈਕਨੀਕਲ ਪੁਆਇੰਟ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਹੈ ਧਾਵੀ ਦੇ ਹਿੱਸੇ ਜੁੜਦਾ ਹੋਇਆ ਲਾਪੀ ਪਾ ਰੇਡ ਨੌਜਵਾਨਾਂ ਹਿੰਦਾ ਰੇਡ ਪਾਉਣ ਦੇ ਲਈ ਚੱਲਿਆ ਹੈ ਕਿਹੜੀ ਅਫਗਾਨੇ ਵਾਲਾ ਜਿੱਥੋਂ ਦਾ ਕਹਿੰਦੇ ਜੀਤਾ ਕਬੱਡੀ ਦਾ ਸੋਹਣਾ ਖਿਡਾਰੀ ਸਾਬੀ ਕਬੱਡੀ ਦਾ ਸੋਹਣਾ ਰੇਡਰ ਕਿਹੜੀ ਅਫਗਾਨੇ ਦੀ ਧਰਤੀ ਰਹੇ ਲਾਪੀ ਕਬੱਡੀ ਦਾ ਮੱਝ ਦਾ ਗਿਆਰ ਹੈ ਮੁੰਡਾ ਤੇ ਲੱਖਾਂ ਵਰਗਾ ਪੁਆਇੰਟ ਰੇਡਰ ਦੇ ਹਿੱਸੇ ਧਾਵੀ ਦੇ ਹਿੱਸੇ ਜੁੜਦਾ ਹੋਇਆ ਓਪਨ ਕਲੱਬਾਂ ਦੇ ਮੈਚ ਸੁਣ ਲਓ ਨਾਨਕਸਰ ਕਲੱਬ ਗੁਰਦਾਸਪੁਰ ਵਰਸਾਈ ਭਾਈ ਜਗਰਾਜ ਸਿੰਘ ਤੂਫਾਨ ਗੁਰਦਾਸਪੁਰ ਇਹਨਾਂ ਦਾ ਪਹਿਲਾ ਮੈਚ ਹੈ ਦੂਜਾ ਮੈਚ ਪਹਿਲਵਾਨ ਗੰਡਾ ਸਿੰਘ ਵਰਸਾਈ ਗੁਰੂ ਨਾਨਕ ਵਾਲੀ ਬਟਾਲਾ ਤੀਜਾ ਮੈਚ ਬਾਬਾ ਘੱਲੂਗਾਰਾ ਸਾਹਿਬ ਗੁਰਦਾਸਪੁਰ ਵਰਸਾਈ ਸੰਤ ਬਾਬਾ ਹਜ਼ਾਰਾ ਸਿੰਘ ਗੁਰਦਾਸਪੁਰ ਚੌਥਾ ਮੈਚ ਚੋਲਾ ਸਾਹਿਬ ਵਰਸਾਈ ਸ਼ਹੀਦ ਬਾਬਾ ਦੀਪ ਸਿੰਘ ਕਲੱਬ ਗੁਰਦਾਸਪੁਰ ਨਾਲ ਹੀ ਨੋਟ ਕਰ ਲੈਣ ਖਿਡਾਰੀ ਓਪਨ ਦੇ ਮੇਰੇ ਵੀਰ ਕਿਸੇ ਵੀ ਖਿਡਾਰੀ ਨੇ ਚਿਕਨਾਟ ਵਾਲੀ ਚੀਜ਼ ਲਾਈ ਤਰਲ ਪਦਾਰਥ ਦੀ ਇਸਤੇਮਾਲ ਕੀਤੀ ਤਾਂ ਬਿਲਕੁਲ ਰੇਡ ਨਹੀਂ ਪੈਣ ਦਿੱਤੀ ਜਾਵੇਗੀ ਬਾਬਾ ਚੱਲ ਗਿਆ ਟਰੈਕਟਰ ਲੈ ਕੇ ਲੰਗਰ ਲੈ ਜਾ ਕੇ ਟਰੈਕਟਰ ਚੱਲ ਕੇ ਲੈ ਕੇ ਬੜੀ ਅਪਾਰ ਕਿਰਪਾ ਬਾਬਾ ਜੀ ਦਰਿਆ ਵਾਲੇ ਬਾਬਾ ਸੋਭਾਨੰਦ ਜੀ ਦੀ ਕਿ ਬੜੀ ਬੜੀ ਸੰਗਤ ਔਰ ਦੂਰੋਂ ਹਰ ਸਾਲ ਸਲਾਨਾ ਜੋੜ ਮੇਲਾ ਦੇਖਣ ਦੇ ਲਈ ਪੁੱਜਦੀ ਹੈ ਬੜੀ ਪਾਰ ਕਿਰਪਾ ਸੱਚੇ ਪਾਤਸ਼ਾਹ ਦੀ ਲਾਪੀ ਅੱਜ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਹੈ ਕਬੱਡੀ ਦਾ ਜਿਹੜਾ ਤਗੜਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਲਾਪੀ ਪਾ ਰੇਡ ਨੌਜਵਾਨਾਂ ਆਵਾ ਹਿੰਦਾ ਮੇਰੇ ਵੀਰਿਓ ਅਗਲੀ ਰੇਡ ਪਾਉਂਦਾ ਹੋਇਆ ਮੁੱਲਾਂਵਾਲ ਏ ਵੱਲੋਂ ਕਿਹੜੀ ਅਫਗਾਨੇ ਵਾਲਾ ਲਓ ਵੇਖਾਂਗੇ ਕਬੱਡੀ ਦਾ ਤੇਜ਼ ਤਕਰਾਰ ਰੇਡਰ ਤੇ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਲਾਪੀ ਪਾ ਰੇਡ
नौजवाना आ घोड़ा चलिया मेरे वीरियो जिथों का कहते काका शाहबाद वाला कनेडा दे विच सिरा करवाया या घोड़ा शाहबाद वाला लाओ दूजे पासे कहते जीत लखा वर्गा यफा खेड मैदान दे विच लगदा होया मुल्लांवाल दी धरती दा जीत बड़ा सोहना खिडारी है और लखा वर्गा यफा लगदा होए लापी पा गोविंद अगली रेड नौजवाना ओपन क्लबा नोट करन इस तू बाद पहला मैच नानकसर क्लब गुरदासपुर वर्सेज भाई जगराज सिंह तूफान खुड्डा जिमी जल्दी तो जल्दी ग्राउंड विच पहुंचन ਸਾਡੇ ਜੀਤ ਦੇ ਫਾਦਰ ਸਾਹਿਬ ਵੱਡਾ ਮਾਣ ਕਰਦੇ ਆ ਜੀਤ ਦੇ ਲਈ ਮੇਰੇ ਵੀਰਿਓ ਵਾਹ ਕਬੱਡੀ ਦੇ ਸੋਹਣੇ ਖਿਡਾਰੀ ਜਿਹੜੇ ਹੈ ਐ ਪੁੱਜੇ ਹੋਏ ਹੈ ਔਰ ਲੱਖ ਲੱਖ ਦੀ ਕਬੱਡੀ ਜਿਹੜੀ ਹੈ ਆ ਜੀਤ ਦੇ ਲਈ ਫਿਰ ਵੱਡਾ ਮਾਣ ਜਿਹੜਾ ਹੈ ਉਹਨਾਂ ਦੇ ਫਾਦਰ ਸਾਹਿਬ ਵੱਲੋਂ ਗੋਜਾ ਹੈ ਔਰ ਬਹੁਤ ਸੋਹਣਾ ਮੈਚ ਕਬੱਡੀ ਦੇ ਲਓ ਜੀ ਪਹਿਲਾ ਮੈਚ ਜਿਹੜਾ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਤੇ ਸ਼ਹੀਦ ਭਾਈ ਜਗਰਾਜ ਸਿੰਘ ਤੂਫਾਨ ਕਬੱਡੀ ਕਲੱਬ ਗੁਰਦਾਸਪੁਰ ਇਹਨਾਂ ਟੀਮਾਂ ਦੇ ਦਰਮਿਆਨ ਅਗਲੇ ਮੈਚ ਲਈ ਟੀਮਾਂ ਤਿਆਰ ਪਰ ਤਿਆਰ ਹੋ ਜਾਣਾ ਇਸ ਮੈਚ ਤੋਂ ਬਾਅਦ ਹੁਣ ਜਿਹੜਾ ਹੈ ਕਲੱਬਾਂ ਦਾ ਮੈਚ ਹੋਣਾ ਮੇਰੇ ਵੀਰਿਓ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਤੇ ਸ਼ਹੀਦ ਭਾਈ ਜਗਰਾਜ ਸਿੰਘ ਤੂਫਾਨ ਕਬੱਡੀ ਕਲੱਬ ਗੁਰਦਾਸਪੁਰ ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣਾ ਪਹਿਲੇ ਮੈਚ ਦੇ ਲਈ ਔਰ ਕਹਿੰਦੇ ਕਲੱਬਾਂ ਦੇ ਮੈਚ ਦੇ ਵਿੱਚ ਡਾਂਗ ਖੜਕੂਗੀ ਮੇਰੇ ਵੀਰਿਓ ਕਿ ਬੈਸੀਆਂ ਪੀਪੀ ਜਿਹੜੇ ਖੜਦੇ ਮੋੜਾਂ ਤੇ ਬਸ ਪਲਸਤਰ ਲੱਗਿਆ ਸਮਝੀ ਸਭ ਦੇ ਜੋੜਾਂ ਤੇ ਕਰਕੇ ਬੰਦ ਦੁਕਾਨਾਂ ਕਾਲਜ ਵਾਲੀ ਸੜਕਦੀਆਂ ਆਉ ਲੁਕਣ ਕਿਤੇ ਨਹੀਂ ਦੇਣੇ ਵੇਖੀ ਡਾਂਗਾਂ ਖੜਕਦੀਆਂ ਕਿ ਲੁਕਣ ਕਿਤੇ ਨਹੀਂ ਦੇਣੇ ਵੇਖੀ ਡਾਂਗਾਂ ਖੜਕਦੀਆਂ ਅਗਲੇ ਮੈਚ ਦੇ ਵਿੱਚ ਕਹਿੰਦੇ ਡਾਂਗ ਖੜਕਣ ਵਾਲੀ ਗੱਲ ਹੋਵੇਗੀ ਪਰ ਇੱਧਰਲੇ ਪਾਸੇ ਲੱਖਾਂ ਵਰਗਾ ਪੁਆਇੰਟ ਕਹਿੰਦੇ ਹੈ ਕਿ ਮੁੰਡਾ ਰੇਡਰ ਦੇ ਹਿੱਸੇ ਢਾਬੀ ਦੇ ਹਿੱਸੇ ਜੋੜਦਾ ਹੈ ਐ ਚੋਟੀ ਦਾ ਮੈਚ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਉੱਥੇ ਸਾਡੇ ਮਾਨਯੋਗ ਸਤਿਕਾਰਯੋਗ ਸ਼ਖਸੀਅਤਾਂ ਮੰਚ ਤੇ ਵਿਰਾਜਮਾਨ ਨੇ ਜਿੰਨੇ ਵੀ ਜੰਗ ਨੌਜਵਾਨ ਵੀਰ ਹੈ ਸਮੂਹ ਪੰਚਾਇਤ ਸਮੂਹ ਨਗਰ ਲਾਕਾ ਨਿਵਾਸੀ ਵੀਰ ਸਾਰੇ ਵੀਰਾਂ ਦੇ ਵੱਡੇ ਸਹਿਯੋਗ ਹੈ ਮੈਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗਾ ਸਾਡੇ ਸੁਖਦੇਵ ਸਿੰਘ ਜੀ ASI ਵੱਡੇ ਮਾਣ ਹੈ ਮੇਰੇ ਵੀਰਿਓ ਵੱਡੇ ਪਿਆਰ ਹੈ ਔਰ ਮੇਲਾ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ ਤੇ ਨਾਲ ਹੀ ਸਾਡੇ ਸਾਬਕਾ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ ਉਹਨਾਂ ਦੇ ਭਤੀਜੇ ਨੇ ਔਰ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨੇ ਵੱਡੇ ਪਿਆਰ ਜਿਹੜੀ ਕਬੱਡੀ ਨੂੰ ਦੇ ਰਹੇ ਨੇ ਸਾਰੇ ਵੀਰਾਂ ਦੇ ਵੱਡੇ ਸਹਿਯੋਗ ਹੈ ਮੈਚ ਜਿਹੜਾ ਐਨ ਚੋਟੀ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਔਰ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਦਰਸ਼ਕ ਵੀਰ ਬੜੇ ਪਿਆਰ ਦੇ ਨਾਲ ਚੱਲਦੇ ਹੋਏ ਮੈਚਾਂ ਦਾ ਜਿਹੜਾ ਆਨੰਦ ਮਾਣਦੇ ਹੋਏ ਤੇ ਅਸੀਂ ਦਰਸ਼ਕ ਵੀਰਾਂ ਦਾ ਫਿਰ ਇੱਕ ਵਾਰ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਾਂਗੇ ਔਰ ਸਾਡੇ ਬਲਜੀਤ ਸਿੰਘ ਜੀ ਬਾਜਵਾ ਜਿਹੜੇ USA ਤੋਂ ਪੁੱਜੇ ਹੋਏ ਆ ਮੇਰੇ ਵੀਰਿਓ ਅੱਜ ਕਬੱਡੀ ਦਾ ਆਨੰਦ ਲੈ ਰਹੇ ਨੇ ਬਲਜੀਤ ਸਿੰਘ ਜੀ ਬਾਜਵਾ USA ਤੇ ਸਾਡਾ ਵੀਰ ਕੁਲਵਿੰਦਰ ਸਿੰਘ ਪਿੰਡਰ ਫੌਜੀ ਆ ਸਾਡਾ ਵੀਰ ਕਿ 18 ਸਾਲ ਦਾ ਮੈਂ ਹੋਇਆ ਭਰਤੀ ਮਿਲੇ 2 ਕੰਬਲ ਸਰਕਾਰੀ ਕਾਲੇ ਰੰਗ ਦਾ ਬਕਸਾ ਮਿਲਿਆ ਨਾਲੇ ਮਿਲੀ ਨਮਾਰੀ ਬਾਪੂ ਕਹਿੰਦਾ ਕਰੀ ਕਦਰ ਹੁਣ ਲੱਗੀ ਰੋਜੀ ਦੀ ਮੱਸਰਦਾਨੀ ਥੱਲੇ ਲੰਘਦੇ ਜਵਾਨੀ ਫੌਜੀ ਦੀ ਤੇ ਮੱਸਰਦਾਨੀ ਥੱਲੇ ਲੰਘਦੇ ਜਵਾਨੀ ਫੌਜੀ ਦੀ ਸਾਡੇ ਫੌਜੀ ਵੀਰ ਵੀ ਕਹਿੰਦੇ ਲਾਈਵ ਜੁੜੇ ਹੋਏ ਹੈ ਤੇ ਨਾਲ ਕਹਿੰਦੇ ਇੰਟਰਨੈਟ ਦੇ ਜ਼ਰੀਏ ਅੱਜ ਵੱਡੇ ਮਾਣ ਕਬੱਡੀ ਨੂੰ ਦੇ ਰਹੇ ਨੇ ਵੱਡੇ ਪਿਆਰ ਇਸ ਨਗਰ ਨੂੰ ਦੇ ਰਹੇ ਨੇ ਮੇਰੇ ਵੀਰਿਓ ਆਓ ਕਬੱਡੀ ਦਾ ਕਹਿੰਦੇ ਅੱਜ NRI ਵੀਰਾਂ ਨੂੰ ਵੀ ਬੱਚਾ ਬੱਚਾ ਜਿਹੜਾ ਪਿਆਰ ਕਰਦਾ ਨਾ ਵੀ ਕਬੱਡੀ ਗੋਬਿੰਦ ਦੀ ਹੈ ਲਓ ਇੱਕ ਪਾਸੇ ਰੇਡਰ ਦੂਜੇ ਪਾਸੇ ਯਾਫੀ ਮੁਕਾਬਲਾ ਸਖਤ ਹੈ ਤੇ ਪੁਆਇੰਟ ਰੇਡਰ ਦਾ ਪੁਆਇੰਟ ਕਹਿੰਦੇ ਧਾਵੀ ਦਾ ਮੇਰੇ ਵੀਰਿਓ ਅਗਲੀ ਰੇਡ ਕਹਿੰਦੇ ਇਸ ਵੇਲੇ ਜਿਹੜਾ ਨੌਜਵਾਨ ਪਾਉਂਦਾ ਹੋਇਆ ਪ੍ਰਥਮ ਢੋਲੇ ਵੱਲੋਂ ਸੁਖਰਾਜ ਹੈ ਮੁੰਡੇ ਦਾ ਨਾਂ ਤੇ ਭੱਟੀਆਂ ਪਿੰਡ ਹੈ ਮੇਰੇ ਵੀਰਿਓ ਜਿੱਥੋਂ ਦਾ ਕਹਿੰਦੇ ਸੱਭਾ ਫੌਜੀ ਵੀ ਨਾਨਕਸਰ ਕਬੱਡੀ ਕਲੱਬ ਵੱਲੋਂ ਵੱਡੇ ਪੱਧਰ ਤੇ ਕਬੱਡੀ ਖੇਡੀ ਹੈ ਲਾਪੀ ਇੱਧਰਲੇ ਪਾਸੇ ਲੱਖਾਂ ਵਰਗਾ ਯੱਫਾ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਤੇ ਪੁਆਇੰਟ ਜਿਹੜਾ ਸੀ ਉਹ ਮੁੱਲਾਂਵਾਲ ਦੇ ਨੇ ਜੁੜਦਾ ਹੋਇਆ ਬਹੁਤ ਹੀ ਸੋਹਣਾ ਔਰ ਕਹਿੰਦੇ ਜੈਲੇ ਨੇ ਇੱਕ ਅੰਕ ਦਾ ਵਾਧਾ ਕੀਤਾ
ਇਸ ਵੇਲੇ ਮੇਰੇ ਵੀਰੋ ਮੱਲਾਂਵਾਲ ਦੇ ਲਈ ਜ਼ਾਇਲੇ ਨੇ ਲਾਜਫਾ ਆਪਣੀ ਟੀਮ ਦੇ ਲਈ ਇੱਕ ਅੱਕ ਦਾ ਵਾਧਾ ਕੀਤਾ। ਅਗਲੀ ਰੇਡ ਪਾਪੀ ਹਿੰਦੀ ਨੌਜਵਾਨਾਂ ਜਾਂ ਹਿੰਦਾ ਕਬੱਡੀ ਦਾ ਬੜਾ ਸੋਹਣਾ ਰੇਡਰ ਹੈ ਮੇਰੇ ਵੀਰੋ, ਬੜਾ ਤੇਜ਼ ਤਕਰਾਰਤਾ ਵੀ ਹੈ। ਮਾਰੋ ਤਾਰੀਆਂ ਦਰਸ਼ਕ ਵੀਰੋ ਕਿ ਪੰਜ ਪੌੜੀਆਂ ਚ ਬਾਰਾ ਟੱਪ ਜੂ ਬੱਗੀ ਘੋੜੀ ਜੂਣੇ ਮੋੜ ਦੇ। ਮੈਂ ਪਹਿਲਾਂ ਦੱਸਿਆ ਕਿ ਸੋਨੂੰ ਜੰਪ ਵੀ ਮੇਰੇ ਵੀਰੋ ਇਹਦੇ ਕਿ ਜਿੱਡੀ ਹਾਈਟ ਸੀ ਮੁੰਡੇ ਦੇ, ਪਰ ਕਬੱਡੀ ਦੇ ਵਿੱਚ ਦੁਨੀਆਂ ਦੇ ਬੁਲੰਦੀਆਂ ਸੂਈ ਹੈ ਉਸ ਨੌਜਵਾਨ ਦੇ। ਲਾਪੀ ਸਾਡਾ ਵੀਰ ਸਿੰਦਰ ਕਨੇਡਾ ਤੋਂ ਕਹਿੰਦਾ ਜੀਤ ਜਿੰਨੇ ਵੀ ਜਫੇ ਲਾਵੇ ਹਰ ਜਫੇ ਤੇ ਆਪਾਂ 500 ਦੇਵਾਂਗੇ। ਸਾਡਾ ਵੀਰ ਸਿੰਦਰ ਕਨੇਡਾ ਵਾਲਾ ਜਿਹੜਾ ਲਾਈਵ ਜੁੜਿਆ ਹੋਇਆ, ਪਰ ਇਧਰਲੇ ਪਾਸੇ ਕਬੱਡੀ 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 ਹੋਈ ਪਈ ਹੈ। ਬਹਿ ਜਾ ਹੁੰਦੀ ਮੇਰੇ ਵੀਰੋ www ਮਾਲਵਾ TV.com ਇੰਟਰਨੈਟ ਦੇ ਜ਼ਰੀਏ ਔਰ ਦੁਨੀਆਂ ਦੇ ਜਿਹੜੇ ਵੀ ਕੋਨੇ ਦੇ ਵਿੱਚ ਪੰਜਾਬੀ ਬੈਠੇ ਆ ਨਾ, ਆਪਣਾ ਪੰਜਾਬ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ, ਪੰਜਾਬੀ ਬੋਲੀ, ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਆਪਣੀ ਬੁੱਕਲ ਦੇ ਵਿੱਚ ਲਈ ਬੈਠੇ ਹੈ, ਕਿਉਂਕਿ ਪਰਦੇਸੀ ਬੈਠੇ ਹੱਸਦੇ ਨੇ। ਚੀਜ਼ ਤਾਂ ਪੈਂਦੀ ਹੈ ਪਾਣੀ ਨੂੰ ਪੱਤਣਾ ਦੀ, ਪਰਦੇਸੀ ਨੂੰ ਬੱਤਣਾ ਦੀ ਤਾਕਤ ਰਹਿੰਦੀ ਹੈ, ਤਾਕਤ ਰਹਿੰਦੀ ਹੈ। ਲਓ ਭਰਦੀ ਹੋਈ ਜਵਾਨੀ ਹੈ, ਇੱਕ ਪਾਸੇ ਰੇਡਰ ਪਰ ਦੂਜੇ ਪਾਸੇ ਕਹਿੰਦੇ ਗੋਬਿੰਦ ਬਹੁਤ ਹੀ ਸਾਂਦਰ ਪੁਆਇੰਟ ਆਪਣੀ ਟੀਮ ਦੇ ਲਈ, ਲੱਖਾਂ ਵਰਗਾ ਅੰਕ ਜਿਹੜਾ ਹੈ ਜੋੜਦਾ ਹੋਇਆ ਨੌਜਵਾਨਾਂ। ਲਾਪੀ ਪਾਰ ਰੇਡ ਨੌਜਵਾਨਾਂ ਖੇਡ ਮੈਦਾਨ ਦੇ ਵਿੱਚ ਸ਼ੇਰਾ ਨਾਮ ਆ ਮੁੰਡੇ ਦਾ ਤੇ ਭਰਥ ਪਿੰਡਾ ਮੇਰੇ ਵੀਰੋ, ਭਰਥ ਮਡੋਲੇ ਵਾਲਾ ਸ਼ੇਰਾ ਮੇਰੇ ਵੀਰੋ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਸੋ ਪ੍ਰਾਪਤ ਧਰਤੀ, ਇੱਕ ਪਾਸੇ ਸਿੱਖ ਸਰਦਾਰ ਤੇ ਸੌਂਜਾ ਪੁੱਤਰਾ ਸਿੰਘਾਂ ਦੇ ਹੱਥ ਬੜੇ ਭਾਰੀ ਨੇ, ਇਹ ਮਰਨੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ। ਤਗੜਾ ਯੱਫਾ ਮੁੱਲਾਂਵਾਲ ਦੇ ਰਹੇ ਲਾ ਦਿੱਤਾ ਮੁੰਡੇ ਰੇ ਔਰ ਬਹਿ ਜਾ ਕਰਾ ਦਿੱਤੀ ਹੈ ਮੇਰੇ ਵੀਰੋ। ਮਣੀ ਮੁੱਲਾਂਵਾਲ ਤੇ ਜੀਤ ਮੁੱਲਾਂਵਾਲ ਕਬੱਡੀ ਦੇ ਸੋਹਣੇ ਖਿਡਾਰੀ ਪੈਦਾ ਕੀਤੇ ਹੈ ਇਸ ਧਰਤੀ ਨੇ। ਅਗਲਾ ਮੈਚ ਜਿਹੜਾ ਓਪਨ ਦਾ ਮੇਰੇ ਵੀਰੋ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਵਰਸਿਜ ਭਾਈ ਯੁਗਰਾਜ ਸਿੰਘ ਜੀ ਕਬੱਡੀ ਕਲੱਬ ਔਰ ਗੁਰਦਾਸਪੁਰ, ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੀਆਂ ਪੁਆਇੰਟ ਕਹਿੰਦੇ ਯਾਪੀ ਦੇ ਹਿੱਸੇ ਜੁੜਦਾ ਹੋਇਆ ਮੇਰੇ ਵੀਰੋ। ਅਗਲਾ ਜਿਹੜਾ ਮੈਚ ਹੈ ਉਹ ਓਪਨ ਕਲੱਬਾਂ ਦਾ ਹੈ, ਇਹ ਟੀਮਾਂ ਨੂੰ ਆਪਾਂ 2 ਮਿੰਟ ਦਾ ਸਮਾਂ ਦੇਈਏ ਕਿ 2 ਮਿੰਟ ਦੇ ਵਿੱਚ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣ। ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ, ਸ਼ਹੀਦ ਭਾਈ ਯੁਗਰਾਜ ਸਿੰਘ ਕਬੱਡੀ ਕਲੱਬ ਔਰ ਕਹਿੰਦੇ ਕਿ ਇਸ ਵੇਲੇ ਗੁਰਦਾਸਪੁਰ ਦੀਆਂ ਦੋਨੇ ਟੀਮਾਂ ਜਿਹੜੀਆਂ ਹੈ ਓਪਨ ਦੀਆਂ ਉਹ ਗਰਾਊਂਡ ਦੇ ਵਿੱਚ ਰਿਪੋਰਟ ਕਰ ਜਾਣ। ਆਲ ਓਪਨ ਦੀਆਂ ਕਹਿੰਦੇ ਕਿ ਵੱਡੇ ਪੱਧਰ ਤੇ ਮੈਚ ਜਿਹੜੇ ਕਰਵਾਏ ਜਾਣੇ ਆ ਮੇਰੇ ਵੀਰੋ, ਔਰ 4 ਮੈਚ ਪਹਿਲੇ ਰਾਊਂਡ ਦੇ ਵਿੱਚ ਖੇਡੇ ਜਾਣੇ ਆ ਮੇਰੇ ਵੀਰੋ, 4 ਮੈਚ ਜਿਹੜੇ ਪਹਿਲੇ ਰਾਊਂਡ ਦੇ ਵਿੱਚ। ਔਰ ਪਹਿਲਾ ਮੈਚ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਤੇ ਸ਼ਹੀਦ ਭਾਈ ਯੁਗਰਾਜ ਸਿੰਘ ਤੂਫਾਨ ਕਬੱਡੀ ਕਲੱਬ ਗੁਰਦਾਸਪੁਰ ਦੀਆਂ ਟੀਮਾਂ ਦੇ ਦਰਮਿਆਨ। ਦੂਜਾ ਮੈਚ ਜਿਹੜਾ ਹੋਵੇਗਾ ਪਹਿਲਵਾਨ ਗੰਡਾ ਸਿੰਘ ਕਬੱਡੀ ਕਲੱਬ ਵਰਸਿਜ ਗੁਰੂ ਨਾਨਕ ਕਬੱਡੀ ਕਲੱਬ ਬਟਾਲਾ ਮੇਰੇ ਵੀਰੋ। ਤੀਜਾ ਮੈਚ ਜਿਹੜਾ ਬਾਬਾ ਘੱਲੂਕਾਰਾ ਸਪੋਰਟਸ ਕਲੱਬ ਗੁਰਦਾਸਪੁਰ ਵਰਸਿਜ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਗੁਰਦਾਸਪੁਰ ਨਰਾਵਾਲ ਦੀਆਂ ਟੀਮਾਂ ਦੇ ਦਰਮਿਆਨ ਤੀਜਾ ਮੈਚ ਹੋਵੇਗਾ। ਚੌਥਾ ਮੈਚ ਚੋਲਾ ਸਾਹਿਬ ਵਰਸਿਜ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਠਾਕਰ ਬਲਰਾਜ ਸਿੰਘ ਜੀ ਚੇਅਰਮੈਨ ਸਾਹਿਬ, ਐਡਵਨ ਸਾਹਿਬ ਸਟੇਜ 'ਤੇ ਪਹੁੰਚਣ, ਸਟੇਜ 'ਤੇ ਆਉਣ। ਚੱਲਦੇ ਹੋਏ ਮੈਚ ਦੇ ਵਿੱਚੋਂ ਭਰਥ ਮਠੋਲੇ ਦੇ ਜਿਹੜੇ 5 ਪੁਆਇੰਟ ਆ ਤੇ ਮੁੱਲਾਂਵਾਲ ਏ ਦੇ ਕਹਿੰਦੇ 18.5 ਪੁਆਇੰਟ। ਸਾਡੇ ਮੁੱਖ ਮਹਿਮਾਨ ਠਾਕਰ ਬਲਰਾਜ ਸਿੰਘ ਜੀ ਚੇਅਰਮੈਨ ਸਾਹਿਬ, ਐਡਵਨ ਸਾਹਿਬ ਸਾਡੇ ਅੱਜ ਇਹ ਮੇਲੇ ਦੇ ਮੁੱਖ ਮਹਿਮਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ 'ਤੇ ਆ ਜਾਣ। ਬਹੁਤ ਵਧੀਆ ਮੈਚ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਆ ਰੌਣਕਾਂ ਲੱਗੀਆਂ ਹੋਈਆਂ ਮੇਰੇ ਵੀਰੋ। ਦਰਸ਼ਕ ਵੀਰ ਵੱਡੇ ਪਿਆਰ ਦੇ ਰਹੇ ਨੇ, ਵੱਡੇ ਮਾਣ ਦੇ ਰਹੇ ਨੇ, ਅਸੀਂ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ। ਔਰ ਸਾਈਡਾਂ ਜਿਹੜੀਆਂ ਹੈ ਉਹ ਚੇਂਜ ਹੋ ਗਈਆਂ, ਸਾਈਡਾਂ ਚੇਂਜ ਹੋ ਗਈ ਹੈ ਔਰ ਓਪਨ ਦੀਆਂ ਜਿਹੜੀਆਂ ਟੀਮਾਂ ਨੇ ਉਹ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣ।
फिर वह चेची वाला सोनी दुनिया का बुला जा फिर मेरे वीरे हो अज गल होनी सुनाओ जमान दी है कि चोटी के खिडारी जेड़े है अज पुजे हुए आने तो पता लगू पहले मैच दे किहड़े किहड़े खिडारी इस धरती के ग्राउंड के पुजते हैं बहुत तगड़ा मैच जेड़ा खेडे जाना है दोनों टीमों आप बेनती कर दी नानकसर कबड्डी क्लब गुरदासपुर ते मेरे वीर शहीद भाई जुगराज सिंह तूफान कबड्डी क्लब गुरदासपुर ये दोनों टीम ग्राउंड के एंट्री गर्जन जिते भी साड़ी आवाज नूं सुनदी है लाओ सामने मुंडे ने परते थापी मार अगे नूं वधदा होया कदे सज्जे कदे खब्बे एक पासे रेडर ते दूजे पासे जासे पॉइंट जिहड़ा कहिंदे कि भरत मठोले दे लई जुड़दा होया लापी पा हिंदे अगली कबड्डी नौजवाना जे मां चाहे भगत सिंह की मां वांगो पुत नूं सूरमा बना सकती है जे मां चाहे बाबे फरीद की मां वांगू पुत नूं फकर बना सकती है जे मां चाहे गोंगे पहलवान वांगू पुत नूं पहलवान बना सकती है पर क्यों नहीं पहलवान बनते क्योंकि अद्धी अद्धी रात तक स्टार प्लस चैनल चलता है मावां नूं पुत सांभण दा टाइम ही नहीं मिलता कौन माई भागो कौन मां गुजरी कोई नहीं जानती किहदा ना गुजरी वेख्या नहीं किसी ने इतिहास पढ़ के टीवी वेख वेख के वक्त लंघाउंदियां ने सहरा वालियां कुड़ियां दी तां गल एक पासे हुण पिंडां वालियां भी जीन पाउंदियां ने समां बदल गया समय के नाल लोक बदले है लाओ एक पासे गोबिंद दी रेड़ है ते दूजे पासे नौजवान डाढे यफे दी कोशिश करदा सी मुल्लांवाल दी तरफों और पॉइंट रेडर दे लई ढावी दे लई जुड़दा है लापी पारेड नौजवान सामने मुंडे ने परते थापी मारी है अगले मैच दीआं दोनों टीमों नूं फिर एक बारी मैक तो सदे दईए और शहीद भाई जुगराज सिंह कबड्डी क्लब गुरदासपुर वर्सिज नानकसर कबड्डी क्लब गुरदासपुर ये दोनों टीम ग्राउंड के आ जाने दोनों माझे दीआं टीमां ने मेरे वीरियो चोटी का मैच जिहड़ा खेडिया जाना है ओपन का मैच है मैं दोनों टीमों नूं बेनती करा लाओ मित्रा च खड़क पई जरा खड़ के देख सरदारा ते पॉइंट कहिंदे हिंदा नौजवान अपनी टीम दे लई जोड़दा होया कि धावी बोलदे ने धावे जाफी लाउण जफे वजदियां तौलां नाले वजदे ने तफे खिडारियां दे रंग देख देख हुंदा बोर कोई ना जग ते कबड्डी जैसी खेड मित्रो होनी होर कोई ना या बलजीत हरीमा वादिया मेरे लियो लाओ बलजीत बलजीत चीण दी कंध बन के खड़ गया गल औखी हो गई है हुण किथे नहीं छड़ना बड़ा जालम याफी है बड़ा जालम याफी है ताड़ियां मार दे एक बारी जोरदार बिना किसी देरी दे अगले मैच के लिए दोनों टीम ग्राउंड के एंट्री कर जाना है और जेड़ा क्लबों का पहला मैच खेड मैदान के खेडिया जाना है उन्होंने उन्होंने बेनती करिए हेलो चोला साहब का प्लेयर संपर्क करे स्टेज पर आ गए चोला साहब चोला साहब की टीम का कोई भी खिडारी प्लीज स्टेज पर आके एक बार साढ़े मेला प्रबंधक कमेटी वलंटियर वीरों के नाल संपर्क करे चोला साहब की टीम का कोई भी खिडारी उन्होंने बेनती प्लीज एक बार मेला प्रबंधक कमेटी के नाल स्टेज पर कंडक्ट कर जाए वाह नहरीसा मुंडे पत्रकार भजन सिंह सैनी जी भी पहुंचे ने अही क्लब वालों उन्हों का भी बहुत बहुत धन्यवाद करते हैं लापी पा हिंदे नौजवाना कबड्डी के जोधिया स्पीकर च ना बोलता एक पिंड नहीं थां थां बोलता केदा पुत केदा पोता केदे चंडिया कोच महान दा पुत जिन्ना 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 मावां दे कबड्डी खेडदे ना उच्चा हो जाए खान दान दा कि ना उच्चा हो जाए खान दान दा बहुत सोहना मैच कबड्डी रे लापी सामने घोड़े साहबाद वाले दे पाई हुई कबड्डी है लापी घोड़ा भी बड़ा तेज खिडारी है फड़िया गुट गल औखी हो गई है कहिंदे करतार सात गुट दा पीर होया पर इधरले पासे मुंडे ने डाडा यफा ला दित्ता है आओ बह जा करा दित्ती है मेरे वीरियो
ਇਸੇ ਨਗਰ ਦਾ ਮਾਣ ਹੈ ਔਰ ਕਬੱਡੀ ਕਹਿੰਦੇ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਹੈ ਉੱਥੇ ਮਣੀ ਮੁੱਲਾਂਵਾਲ ਤੇ ਜੀਤ ਮੁੱਲਾਂਵਾਲ ਕਬੱਡੀ ਦੇ ਸੋਹਣੇ ਖਿਡਾਰੀ ਮੇਰੇ ਵੀਰੋ ਇਸ ਨਗਰ ਨੇ ਪੈਦਾ ਕੀਤੀ ਹੈ ਲਓ ਗੋਬਿੰਦ ਦੀ ਪੈ ਚੁੱਕੀ ਆ ਅਗਲੀ ਰੇਡ ਉੱਥੇ ਕਬੱਡੀ ਨੂੰ ਵੱਡਾ ਪਿਆਰ ਸਾਡਾ ਵੀਰ ਆਕਾਸ਼ ਕਨੇਡਾ ਮੇਰੇ ਵੀਰੋ ਇੰਟਰਨੈਟ ਦੇ ਜ਼ਰੀਏ ਕਹਿੰਦੇ ਲਾਈਵ ਤੱਕਦਾ ਪਿਆ ਮੇਰੇ ਵੀਰੋ ਲਾਈਵ ਜੁੜਿਆ ਸਾਡਾ ਵੀਰ ਆਕਾਸ਼ ਕਨੇਡਾ ਕਿਉਂਕਿ ਪਰਦੇਸੀ ਮਾਣ ਕਰਦੇ ਕਬੱਡੀ ਨੂੰ ਅੱਜ ਇਹਨਾਂ ਵੀਰਾਂ ਨੇ ਕਰੋੜਾਂ ਦੀ ਕਬੱਡੀ ਕਰ ਦਿੱਤੀ ਡਾਲਰਾਂ ਪਾਉਂਡਾਂ ਦੀ ਕਬੱਡੀ ਕਰ ਦਿੱਤੀ ਹੈ ਇਹਨਾਂ ਕਰਕੇ ਲੱਖ ਲੱਖ ਮੁੱਲ ਪੈਂਦਾ ਕੱਲੀ ਕੱਲੀ ਰੇਡ ਦਾ ਜਿਹੜਾ ਖਿਡਾਰੀ ਜਿੰਦ ਜਾਨ ਨਾਲ ਖੇਡਦਾ ਲਓ ਸਾਹਮਣੇ ਵੇਖਾਂਗੇ ਤਗੜਾ ਜੱਫਾ ਕਬੱਡੀ ਦੇ ਸਾਡੇ ਐਡਮਨ ਤੇ ਬਲਰਾਜ ਸਿੰਘ ਉਹਨਾਂ ਵੱਲੋਂ 500 ਰੁਪਇਆ ਜੀਤ ਦੇ ਇਸ ਜੱਫੇ ਦਾ ਵੱਡਾ ਮਾਣ ਜਿਹੜਾ ਹੈ ਪੁੱਜੇ ਵੱਡੇ ਪਿਆਰ ਪਹਿਲਾਂ ਵੀ ਤੁਹਾਡੇ ਕੋਲ ਜੀਤ ਦੇ ਪੈਸੇ ਹੈ ਹੋਰ ਵੱਡੇ ਮਾਣ ਤਾਂ ਜਿਹੜੇ ਹੈ ਇਹ ਸਾਡੇ ਵੀਰਾਂ ਵੱਲੋਂ ਦਿੱਤੇ ਗਏ ਹੈ ਸੋਹਣੇ ਖਿਡਾਰੀ ਦਾ ਵੱਡਾ ਮਾਣ 500 ਰੁਪਇਆ ਇੱਧਰਲੇ ਪਾਸੇ ਹਿੰਦੇ ਦੀ ਪਈ ਆ ਰੇਡ ਚਾਰ ਗੱਭਰੂ ਤਿਆਰ ਬਰ ਤਿਆਰ ਵਾਹ ਨਹੀਂ ਉਹ ਰੀਸਾ ਮੁੰਡੇ ਦੀ ਹੈ ਹਿੰਦੇ ਦਾ ਕੱਦ ਭਾਵੇਂ ਮਸੀ ਮੋਟਰ ਜਿੰਨਾ ਪਰ ਕੰਮ ਹੱਥ ਦੇ ਟਾਵਰ ਜਿੱਡੇ ਕਰਦਾ ਮੁੰਡਾ ਕਬੱਡੀ ਦਾ ਮੱਚਦਾ ਗਿਆਰ ਵੈ ਸੋਨੂੰ ਜੰਪ ਵੀ ਇਹਦੇ ਜਿੱਡਾ ਹੈ ਜੋਦਾ ਘੱਸ ਵਾਲਾ ਵੀ ਮੁੰਡਾ ਇਹਦੇ ਜਿੱਡਾ ਹੈ ਪਰ ਕਬੱਡੀ 'ਚ ਸਿਰਾ ਕਰਵਾਇਆ ਕਬੱਡੀ 'ਚ ਸਿਰਾ ਕਰਵਾਇਆ ਨਾਲ ਹੀ ਮੈਂ ਬੇਨਤੀ ਕਰਦੇ ਵਾਂ ਕਿ ਟੀਮਾਂ ਨੂੰ ਪਹਿਲਾਂ ਵੀ ਮੈਕ ਤੋਂ ਸੱਦੇ ਦੇ ਰਹੇ ਹੈ ਫਿਰ ਇੱਕ ਵਾਰੀ ਲਾਸਟ ਕਾਲ ਕਰ ਦਈ ਆਪਾਂ ਔਰ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਸ਼ਹੀਦ ਭਾਈ ਔਰ ਮੇਰੇ ਵੀਰੋ ਜਗਰਾਜ ਸਿੰਘ ਤੂਫਾਨ ਕਬੱਡੀ ਕਲੱਬ ਗੁਰਦਾਸਪੁਰ ਇਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆਲ ਓਪਨ ਦੀਆਂ ਟੀਮਾਂ ਨੇ ਮੈਂ ਬੇਨਤੀ ਕਰਾਂ ਸਮਾਂ ਇਜਾਜ਼ਤ ਨਹੀਂ ਦਿੰਦੇ ਸਮਾਂ ਇਜਾਜ਼ਤ ਨਹੀਂ ਦਿੰਦਾ ਸਮੇਂ ਦੀ ਕਦਰ ਕਰਨੀ ਸਮੇਂ ਦਾ ਖਿਆਲ ਰੱਖਣਾ ਇਹ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਲਓ ਸਾਹਮਣੇ ਫਿਰ ਤੱਕੀਏ ਕਬੱਡੀ ਖੇਡ ਮੈਦਾਨ ਦੇ ਵਿੱਚ ਲਓ ਵੇਖਾਂਗੇ ਕੌਣ ਜਾਫੀ ਜਾਫੀ ਜਫਾ ਲਾਉਂਦਾ ਲੈ ਰੀਸਾਂ ਮੁੰਡੇ ਦੀਆਂ ਵਾਹ ਉਧਰ ਕੀਲ ਕੇ ਪਟਾਰੀ ਵਿੱਚ ਪਾ ਲਿਆ ਤਵੀਤਾ ਵਾਲੇ ਅੱਜ ਕੱਲ੍ਹ ਮਿਲਦੇ ਨਹੀਂ ਯਾਰ ਜੀਤ ਮੇਰੇ ਵੀਰੋ ਵਾਹ ਨਹੀਂ ਰੀਸਾਂ ਜੀਤ ਦੀਆਂ ਕਿ ਮੁੱਲਾਂਵਾਲ ਦੇ ਲਈ ਪੁੱਠੀ ਕੈਂਚੀ ਪਾਈ ਹੈ ਕਬੱਡੀ ਦਾ ਸਭ ਤੋਂ ਖਤਰਨਾਕ ਦਾ ਕਹਿੰਦੇ ਪੁੱਠੀ ਕੈਂਚੀ ਦੇ ਜਾਂ ਮੇਰੇ ਵੀਰੋ ਸਿੱਧੀ ਕੈਂਚੀ ਹੈ ਔਰ ਬਹੁਤ ਹੀ ਸ਼ਾਨਦਾਰ ਜੱਫਾ ਜਿਹੜੇ ਲੱਗਦਾ ਹੋਇਆ ਲਾਪੀ ਪਾ ਅਗਲੀ ਰੇਡ ਮੇਰੇ ਵੀਰੋ ਸਖਰਾਜ ਚੱਲਿਆ ਮੇਰੇ ਵੀਰੋ ਅਗਲੀ ਰੇਡ ਪਾਉਣ ਦੇ ਰਹੇ ਔਰ ਬਡਾਲਾ ਗ੍ਰੰਥੀਆਂ ਵਾਲਾ ਲਓ ਵੇਖਾਂਗੇ ਚਾਰ ਗੱਭਰੂ ਤਿਆਰ ਬਰ ਤਿਆਰ ਹੈ ਨਹਿਰੀ ਸਾਹ ਮੁੰਡੇ ਦੀ ਹੈ ਐ ਟੱਚ ਮਾਰਿਆ ਹੈਲੋ ਸਾਡੇ ਰਾਜ ਕੁਮਾਰ ਬਾਟੂ ਜੀ ਮੁੱਲਾਂਵਾਲ ਦੀ ਸਾਰੀ ਟੀਮ ਨੂੰ 100 ਰੁਪਇਆ ਦੇ ਰਹੇ ਹੈ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਸਾਡੇ ਰਾਜ ਕੁਮਾਰ ਬਾਪੂ ਜੀ ਵੱਡੇ ਮਾਣ ਕਰਦੇ ਹੈ ਮੁੱਲਾਂਵਾਲ ਦੀ ਸਾਰੀ ਟੀਮ ਦੇ ਕੇ ਉੱਠ ਕੇ ਸਵੇਰੇ ਯਾਰੋ ਪੈਂਦਾ ਭੱਜਣਾ ਦੁੱਧ ਮੱਖਣਾ ਨਾ ਯਾਰੋ ਪੈਂਦਾ ਰੱਜਣਾ ਨਾ ਕੰਮ ਕਰਦੇ ਬਰਗਰ ਪੀਜੀ ਹੈ ਕਿ ਯੋਰ ਨੂੰ ਸਲਾਮਾਂ ਹੁੰਦੀਆਂ ਤਾਂ ਲੱਗਦੇ ਬਾਹਰਲੇ ਬੀਜੀ ਹੈ ਕਿ ਯੋਰ ਨੂੰ ਸਲਾਮਾਂ ਹੁੰਦੀਆਂ ਅੱਜ ਯੋਰ ਨੂੰ ਸਲਾਮਾਂ ਜਿਹੜੀਆਂ ਹੁੰਦੀਆਂ ਅਗਲਾ ਮੈਚ ਜਿਹੜਾ ਓਪਨ ਦਾ ਤਾਂ ਅਜੇ ਤੱਕ ਟੀਮਾਂ ਗਰਾਊਂਡ ਦੇ ਵਿੱਚ ਨਹੀਂ ਪੁੱਜੀਆਂ ਨਾਨਕ ਸਰ ਕਬੱਡੀ ਕਲੱਬ ਗੁਰਦਾਸਪੁਰ ਸ਼ਹੀਦ ਭਾਈ ਜੁਗਰਾਜ ਸਿੰਘ ਕਬੱਡੀ ਕਲੱਬ ਗੁਰਦਾਸਪੁਰ ਇਹ ਦੋਨੇ ਟੀਮਾਂ ਅਗਲੇ ਮੈਚ ਦੇ ਲਈ ਗਰਾਊਂਡ 'ਚ ਆ ਜਾਣ ਪਰਥ ਮਠੋਲੇ ਦੇ 11 ਪੁਆਇੰਟ ਵਾ ਤੇ ਮੁੱਲਾਂਵਾਲ ਦੇ ਮੇਰੇ ਵੀਰੋ 31.5 ਪੁਆਇੰਟ ਵਾ ਔਰ ਗੁਰਸੇਵਕ ਸਾਡਾ ਵੀਰ ਸੋਹਣੇ ਖਿਡਾਰੀ ਕਬੱਡੀ ਦੇ ਐਂ ਚੋਟੀ ਦੇ ਖਿਡਾਰੀ ਜਿਹੜੇ ਖੇਡ ਕੇ ਗਏ ਹੈ ਔਰ ਟੀਮ ਜਿਹੜੀ ਮੁੱਲਾਂਵਾਲ ਏ ਦੀ ਵੱਡੀ ਲੀਡ ਦੇ ਨਾਲ ਜਿੱਤੀ ਹੈ ਮੇਰੇ ਵੀਰੋ ਬਹੁਤ ਸੋਹਣਾ ਮੈਚ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਓਪਨ ਦੀਆਂ ਦੋਨੇ ਟੀਮਾਂ ਮੈਕ ਤੋਂ ਫਿਰ ਬੇਨਤੀ ਕਰੀਏ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਬਿਨਾਂ ਕਿਸੇ ਦੇਰੀ ਦੇ ਓਪਨ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਐਂਟਰੀ ਕਰ ਜਾਣ ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੀਆਂ ਬਿਨਾਂ ਕਿਸੇ ਦੇਰੀ ਦੇ ਦੋਨੇ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ
वड़े प्यार कबड्डी नूं अज इस धरती दे दित्ते जा रहे ने। हैलो मुल्लांवाल वाले अपना इनाम लै जाओ आके स्टेज तो। ਇਹਦਾ ਨਾਮ ਬੋਲੋ ਪਾਣੇ ਵਾਲੇ ਰੁਪਈਏ 5000 ਹੋਏ।